जस टीवी देख रहे हो, मैं के पी सिंह टू द पॉइंट में सब का स्वागत करता। बेअदबी कांड की गल हो रही थी, कोटपुरा गोली कांड के मामले से फैसला होता है, एस आई टी खारिज होती है, उस सियासत है कैप्टन दे सिद्धू नूं चैलेंज तक पहुँचती है। जो चैलेंज होंगे उस विचाले जे जे सिंह का नाम आता है, जो जे जे सिंह का जिक्र आता तो उदों जमानत जब्त का जिक्र हो जाता है, तो 2017 का जिक्र होने लगता है। तो जे जे सिंह कहिंदे आ, जनरल जे जे सिंह जिहड़े कि भारत के फौज मुखी रहे आ, वो कहिंदे आ कि इन्हां विचाले फिक्स मैच आ कैप्टन दे बदला विचाले। ये सारी सियासत ते सवाल जवाब करने बनते हैं, पर किते असल मुद्दा ली तो नहीं लै जूगा। एक दूजे दे इल्जाम लगा के, एक दूजे नूं चैलेंज करके कि बेअदबी जां बरगाड़ी जां बहबल कलां जां कोटपुरा गोलीकांड का इंसाफ मिल जाएगा, सवाल यह भी होना चाहिए। ये सवाल साडियां सत्तां चों गायब करन दी कोशिश तो नहीं हैगी, सारे सवाल होणगे, पर वड्डा सवाल यह होगा फिक्स मैच का सच की है। बड़ा सवाल इस डिबेट में असं यह पुछांगे कि पंजाब में बेअदबी के इंसाफ की लड़ाई जमानत जब तक क्यों पुजी। इस सवाल से बहस करना कि पैनल साडे नाल है, तो वो पैनल नाल तारुफ करवाउणा, तो उस तों बाद डिबेट शुरू करते हैं। प्रोफेसर पी एस भोगल पोलिटिकल एनालिस्ट ने, भोगल साहब बहुत स्वागत है सर तुहाडा। राणा बलजीत सिंह चहल कांग्रेस से बुला रहे हैं, अमरजीत सिंह तारनी श्रोमणी अकाली दल बुला रहे हैं, एडवोकेट ने तारनी साहब तुहाडा बहुत स्वागत है, राणा चहल तुहाडा बहुत स्वागत है, नील गर्ग आम आदमी पार्टी के बुला रहे हैं, तो नवे नवे हुण बठिंडा जिले के प्रधान बने पार्टी के। नील गर्ग जी तुहाडा बहुत स्वागत है, सब तो पहला सवाल राणा बलजीत सिंह चहल, राणा बलजीत सिंह चहल पंजाब नूं बेअदबी दा इंसाफ चाहिए। तुहाडे एक लीडर कहिंदे आ कि मेरे नाल आके जिथे मर्जी लड़ लो, सिद्धू साहब जवाब दिंदे आ कि लड़ाई वो नहीं हैगी, लड़ाई कुछ होर है। प्रताप सिंह बाजवा कहिंदे आ दोनों नूं संजम रखना चाहिए, उस विचाले जे जे सिंह आ जांदे आ, सर फिक्स मैच सीगा जां हुण वी फिक्स मैच चल रहा? राणा चल नहीं नहीं के पी साहब, गल ये आ जो नवजोत सिंह सिद्धू होर गल कर रहे आ वो अपने जे एक सोच के गल देखिए तो जस्टिस दी गल कर रहे आ कि बेअदबी दे दोषियों नूं सजा दित्ती जावे। बेअदबी के दोषी सारे पंजाब की बेअदबी किन्ना ने कराए, किस मकसद वास्ते कराए, मंशा सी की सी उन्हां दी, ते उहदे विच आके जे अज नवजोत सिंह सिद्धू ये गल कह दिंदे आ भी जी बेअदबी के दोषियों नूं सजा मिलनी चाहीदी है, ये साडा फर्ज बनता है, बिल्कुल नैतिक जिम्मेदारी है कैप्टन अमरिंदर सिंह दी सूबे दा मुख्यमंत्री होने के नाते, क्योंकि असीं सौहां चक के अकाली दल रिलेट करदा तां आम आदमी वाले कहण लग जांदे आ जी इह फिक्स मैच सी, जे कि आम आदमी दे नाल कोई गलबात होंदी है कांग्रेस एक प्लेटफॉर्म से किसी भी मुद्दे से सहमति दिंदी है तो अकाली दल कहने लग जांदा कि इन्हां दी जी बी टीम हैगी आ, तो कोई मैच फिक्सिंग की गल नहीं हैगी। अज भी मैं गल करदा पंजाब दे लोकां नूं कि असीं भी इह गल कहने आ कि जो बेअदबी दे दोषी आ उन्हां नूं सजा मिलनी चाहीदी है, लोकां दे सामने आउणा चाहीदा। यह सब नूं पता भी सच्चे सौदे वाले तों वोटां लैण पिछे उहनूं माफी दित्ती गई, उस तों बाद उहदी फिल्म चलवाउण पिछे, उस तो बाद उहदे भगतां द्वारा पोस्टर लाए जाते हैं कि असीं जी तुहाडा गुरु लैके चले आ, इनाम लाए जाते हैं, उस तो बाद उत्थे जिहड़े प्रोटेस्ट कर रहे हैं नाम सिमरन करते लोगों के उपर गोली चलाई जाती है, वह कोई गोली आसमान तो आके चल नहीं गई, मौजूदा जो उसकी सरकार सी वह जिम्मेदार आ, जो दोषी सी वह लोगों सामने आने चाहिए। राणा चल सारा यह भी पता है कि जे डेरा सच्चा सौदे का नाम आ रहा है, बिच डेरा सिरसा का मुखी का जिक्र हो रहा है, राम रहीम का जिक्र हो रहा है, जसी रणजीत सिंह कमिशन की रिपोर्ट सारा कहती है, पर सारा यह भी पता है जेल में बिट्टू मारा जाता है, राणा चहल उनका कोई जवाब दे सकते हो तुसी? मैं ओ सरकार दी बिल्कुल मैं कहना ना फेलियर है सरकार दा सिस्टम दा, जेड़ा बंदा उत्थे सो ओदी भी जो पुष्टि है जां ओदे कोई दोषी है उन्हां नूं भी सजा मिलनी चाहीदी आ। गल ते है ना बई इह कहानी शुरू कित्थों हुंदी आ, जदों बाबा सवांग रचाउंदा कहानी तो शुरू ही उदों दी हुंदी आ, ते सारे पंजाबियां नूं पता भी की है की नहीं आ। हुण मैं अज भी गल करदा कि ना जिहड़ा जजमेंट आई आ, जजमेंट भी पोलिटिकली पूरी उहनूं सोच समझ के बनाई गई आ हाई कोर्ट वल्लों, मैनूं इस चीज़ विच कहण दे कोई इतराज़ नहीं है, कितें ना
कैप्टन ते बादल इल्जाम तुहाडे ते लाए जा रहे हैं सर, इन्हां दा कोई सच कदे दस्या जाऊगा धारनी साहब? देखो इन्हां दी आपसी लड़ाई हैगी है और इस आपसी लड़ाई दे विच मेरा ख्याल के बहाना जिहड़ा हैगा इह जरूर इह बणाउंदे हैगे आ बरगाड़ी धारनी साहब, धारनी साहब, धारनी साहब, धारनी साहब, धारनी साहब, आपां ट्रैक तों क्यों पासे हो जांदे सर? सर जेजे सिंह, एक मिनट, एक मिनट सर, सर मैं तुहाडा सवाल तां सुण लो सर, जेजे सिंह इल्जाम ला रहे हैं सर, जेजे सिंह तुहाडे नाल रहे आ, वो कह रहे साजिश हुई सी, वो तुहाडे ते तुहानू भी कटारे च खड़ा करदे पे धारनी साहब, तुसीं सीधा कांग्रेस आ जांदे हो? देखो मैं जेजे सिंह उहनां दी गल नहीं करदा हैगा, जदों जेजे सिंह उहनां दी तां मेरे हिसाब नाल चाहे वो साडे च नहीं आए, चाहे आम आदमी पार्टी च नहीं आए, एक फौज दा जनरल होके जदों उह एमएलए दी इलैक्शन लड़न लग जांदा है तां उहदी तां मतलब सारा कुछ चैक हो ही जांदा है। दूजी गल देखो ये जो सियासत है कि उस सियासत दे विच जदों जदों भी सिद्धू साहब ने जो जो कारवाइयां कीतियां कोई एक बरगाड़ी वाले मसले ते थोड़ा है, जदों कहना कि मेरा कैप्टन कोई कैप्टन नहीं हैगा, ये मेरा कैप्टन तां राहुल गांधी हैगा, उदों किहड़ा बरगाड़ी दा विच मसला सी ए ए। और दूजी गल जिहड़े हुण बहाकी वाले बोल रहे हैगे सरदार ना है उहनां दा कैप्टन प्रगट सिंह बोल रहे है कुछ बंद प्रगट सिंह जो मर्जी कही चलो सर, क्रिकेट ते हॉकी नूं सर आपदी सियासत विच ना लैके आओ सर, जां तां तुहानूं पता नहीं सर क्रिकेट ते हॉकी विच उन्होंने किया की है, मैं सर उन्होंने सपोर्टर नहीं हैगा सर, पर मैं स्पोर्ट्स लवर हैगा सर, स्पोर्ट्स नु विच ना लेके आओ सर, उंदे विच स्पिरिट बड़ी तकड़ी हुंदी सर, ओ स्पिरिट नु निवाल ना करो सर प्लीज। पर इक स्पोर्ट्समैनशिप भी हुंदी है नाल, बिल्कुल सर हुंदी है सर, हुंदी है, कौन कहंदा नहीं हुंदी। इना कदे लेवल तो थोड़ा जा घट खेडे आऊंगा, मैं भी खेडे आ गया, इक स्पिरिट हुंदी है, इक स्पोर्ट्समैनशिप हुंदी है, ओ शिप भी जड़ी हैगी आ ओ प्लेयर दे विच जरूरी होनी चाहीदी है। खैर मैं इस गल नु नहीं, मैं इस सुभाअ दी गल कर रहा हैगा, कुछ बंदे एहजे सुभावां दे हुंदे आ ਜਿਹੜਾ ਨੇ ਕਦੇ ਹਮੇਸ਼ਾ ਹੀ ਰੋਟੀ ਵਿੱਚੋਂ ਚਿਕਣ ਹੀ ਹੁੰਦਾ। ਸਰ ਪ੍ਰਗਟ ਸਿੰਘ ਨੂੰ ਤੁਸੀਂ ਹੀ ਸਰ ਆਪਦੀ ਕਬੱਡੀ ਲੀਗ ਦਾ ਕਮਿਸ਼ਨਰ ਬਣਾਇਆ ਸੀ, ਪ੍ਰਗਟ ਸਿੰਘ ਨੂੰ ਡਾਇਰੈਕਟਰ ਸਪੋਰਟਸ ਲਾਇਆ ਸੀ, ਪ੍ਰਗਟ ਸਿੰਘ ਦੀ ਇੰਨੀਆਂ ਸਵਾਵਾਂ ਲਈ ਤੇ ਉਹੀ ਪ੍ਰਗਟ ਸਿੰਘ ਆ ਸਰ ਤੁਹਾਡੇ ਖਿਲਾਫ ਵੀ ਧਰਨੇ ਤੇ ਬੈਠੇ ਸੀਗੇ ਕਿ ਭੁੱਲ ਗਏ ਤੁਸੀਂ ਸਰ? ਧਾਰਨੀ ਸਾਹਿਬ ਭੁੱਲ ਜਾਂਦੇ ਹੋ ਸਰ ਤੁਸੀਂ, ਸਰ ਉਹ ਵਿਰੋਧ ਦੀ ਆਵਾਜ਼ ਬੁਲੰਦ ਕਰਦੇ ਪ੍ਰਗਟ ਸਿੰਘ, ਮੈਂ ਜਿੰਨਾ ਕੁ ਜਾਣਦਾ ਪ੍ਰਗਟ ਸਿੰਘ ਨੂੰ ਸਰ, ਮੈਂ ਪ੍ਰਗਟ ਸਿੰਘ ਦਾ ਸਪੋਰਟਰ ਨਹੀਂਗਾ ਧਾਰਨੀ ਸਾਹਿਬ, ਪਰ ਆਪਾਂ ਹਰ ਇੱਕ ਨੂੰ ਇੱਕੋ ਰਸੇ ਨਾ ਬੰਨਿਆ ਕਰੀਏ ਨਾ ਧਾਰਨੀ ਸਾਹਿਬ। चलो ठीक है सर, धारनी साहब कुंवर विजय प्रताप नूं सन्मानित तुसीं कर दे रहे हो, अज कुंवर विजय प्रताप तुहानूं चंगा नहीं लगता। नील गर्ग साहब सर तुसीं हर गल ते कह रहे हो कैप्टन बाद फिक्स मैच खेडदे आ, तुहानूं होर कोई काम ही नहीं? गर्ग साहब केपी जी हाथ कंगन को आरसी क्या, पढ़े लिखे को फारसी क्या, ये असी नहीं कहते, शुरुआत असी की सी, असी इस गल नूं कही सी, ते उस चीज की तायद जिहड़ी है अकाली दल दे लीडर समय समय से करते रहे हैं। जथेदार तोता सिंह ने भी एक बार मन्या सी कि हाँ ये साडा फिक्स मैच सी, अज जिस जनरल की गल कर रहे हैं जेजे सिंह की, ये उही जनरल है जिद मतलब इन्ना पद्धर नीवा देखता धारनी साहब ने तो सियासत का, कि वह कह रहे हैं कि एक जनरल होने तो बाद इलैक्शन लड़ी, वह भाई इलैक्शन लड़ाई किन्ने टिकट किन्ने दिती तुसीं, अज जे वह तुहाडे ही ने, और उही कह रहे हैं कि जे वह हारे उत्थों जो उन्होंने जमानत जब्त हुई वो इस करके हुई क्योंकि अकाली दल का कैप्टन का जोड़ा है वो घ्यो खिचड़ी से उन्होंने आपस के तालमेल से। अज जेकर बरगाड़ी के दोषियों को सजा नहीं मिली, अज जेकर बहबल कलां ते कोटकुपरा के गोलीकांड के दोषियों को सजा नहीं मिल रही, अज जेकर जे जेजे सिंह ट्वीट करके कहते रहे कि उन्होंने तो सिर्फ एक इलैक्शन हारी सी, कैप्टन अमरिंदर सिंह तो अपनी जमीन हार गया, तो ठीक कहते हैं क्योंकि कैप्टन अमरिंदर सिंह ने गुटका साहब की सौ खाधी सी, उन्होंने डबल बे दोहरी बेहद भी की है, गुटका साहब की भी बेहद की बेहद भी की हैगी है। जे अज उन्होंने होंगे पंजाब के दोषी शरेआम घूमते हो, उन्होंने होंगे घर घर खुदकुशियां होंगे हो, उन्होंने होंगे लगातार जवानी का कान हों नशे उमे विकते हो, जे उन्होंने होंगे जोड़ा है ये सारा उस तरह चलता हो, जमीन तक हार ही गए ना। और दूजी गल रही राणा जी की,
राणा जी ने जिहड़ी है मैनूं लगदा कि इन्हां नूं भी उस लिस्ट दे विच इन्हां दा नाम दर्ज कर लेना चाहिए क्योंकि बिल्कुल सच बोलते हैं। जो सच बोलते हैं तो सच यही है कि दोषी बेसिकली कैप्टन अमरिंदर सिंह उन्होंने भी ज्यादा है जिन्होंने उस वक्त जिहड़ा है बेअदबी की सी जां होर कान पंजाब के नौजवानों का किया। ठीक है, एक छोटा जिहा ब्रेक लूंगा, ब्रेक तों वापस आके प्रोफेसर भोगल तो समझने की कोशिश करा कि यह फिक्स मैच हुंदा की है क्योंकि ये पोलिटिकल साइंस के प्रोफेसर है, पोलिटिकल साइंस से पढ़ाते हैं, स्टूडेंट तैयार करते हैं, तो अज के विद्यार्थी की ये कैप्टन बादल के फिक्स मैच बारे जानकारी दे सकते हैं ज सिर्फ ये सियासी इल्जाम तराशिया। वापस आ रहे सवाल जिहड़ा पूछ रहे तुहाडे सामने है, पंजाब च बेअदबी दे इंसाफ लई लड़ाई जमानतां जब्त तक क्यों पुजी? प्रोफेसर भोगल सर, ये फिक्स मैच की होंगे सर, ये थोड़ा जहा मैं समझा दो कृपा करके। भोगल साहब, मैं बहुत सालों तो इस समझने की कोशिश करदा, मैं बड़ा इन बारे पढ़िया सर, बड़े सवाल किए सर, सर जवाब नहीं मिले। भोगल साहब केसी जी, मैं कोशिश करदा पूरी। फिक्स्ड मैच जिहड़ा है इहनूं असीं अपनी जिहड़ी विशे की टैक्निकल लैंगुएज है पोलिटिकल साइंस की, उहदे च असीं कहिंदे कोल्यूजन ऑफ द इलीट्स, यानी जिहड़े पोलिटिकल इलीट्स है लीडर ने जिहड़े डिफरेंट पार्टीज दे डिवेलपिंग डेमोक्रेसीज दे विच, जदों उहदे विच कोई तीसरी धिर आ जाती है कंपीटिशन दे विच, पोलिटिकल कंपीटिशन, तीसरी चौथी पंजवीं कोई भी धिर, तां कोई दो जिहड़े मेजर इलीट्स हुंदे ने पोलिटिकल पार्टीज दे, उह आपस दे विच अंडरस्टैंडिंग कर लैंदे है कि आपां अपने आप दे विच ही सत्ता नूं वंडना है, आपां वारी सिर आउणा, एक वारी तेरी एक वारी मेरी, आपां तीसरी किसे धिर नूं इत्थे पावरफुल नहीं होण देना। फिर उह एक दूसरे दे नाल इस तरह सहयोग करदे है मिनीमम लैवल दे उत्ते जा के, कि एक जड़े मेन मेजर इलीट्स ने पोलिटिकल पार्टीज दे जड़े मेजर लीडर्स ने उन्होंने असीं इलैक्शन नहीं हारन देना, और एक अंडरस्टैंडिंग हो जाती है कि एक बारी तुसीं इलैक्शन जित जाओ असीं तुहाडी हैल्प करांगे, दूसरी बारी जे असीं नहीं जितने की पोजिशन च तां फिर असीं तुहाडी हैल्प करांगे। भोगल साहब, भोगल साहब, पंजाब दे विच, पंजाब दे विच सारे एक कहावत है उत्तर काटो मैं चढ़ा, तुसीं उसी गल कर रहे हो? हाँ जी बिल्कुल, मैं उसी गल कर रहा, और पंजाब दे विच बिल्कुल जे मैं पिछले जे मैं उदाहरण दे सकां, मैं क्योंकि किसी पोलिटिकल पार्टी नाल मेरा कोई संबंध नहीं, मैं रेलेवेंट पोलिटिकल ओदे विचों उदाहरण देना। नहीं पर जिहड़ी उदाहरण तुसीं दे रहे हो ना सर, भोगल साहब जिहड़ी उदाहरण तुसीं दे रहे हो, लोगों ने सोचना है कि भोगल साहब आम आदमी पार्टी नूं सपोर्ट करदे पे कि तीजी धिर नूं नहीं आउण देना? नहीं, हाँ बिल्कुल, तीजी धिर आम आदमी पार्टी हो सकती, कल नूं कोई होर भी हो सकती, मैनूं इस नहीं पता की होएगी, लेकिन इस वेले अकाली दल और कांग्रेस के विच एक किस्म की ब्रॉड अंडरस्टैंडिंग हैगी है उन्होंने लीडरशिप के विच कि असी इत्थे आम आदमी पार्टी या कोई होर ढींसा दल या कोई जे कल होर भी आऊगा तो उसनू नहीं आउण देना, कोशिश उन्होंने होएगी। तो पिछले इलेक्शन के विच की होया, बड़ा जनरल जे जे सिंह का नाम आया, अकाली दल ने कैप्टन अमरिंदर सिंह के खिलाफ पटियाला तो जदों जनरल जे जे सिंह फील्ड किया तो हर आम और खास के जवान के उत्ते सीगा कि यह अकाली दल ने जानबूझ के एक वीक कैंडीडेट फील्ड किया कि कैप्टन अमरिंदर सिंह कोई दिक्कत ना हो जितने, हालांकि जितने उन्होंने फिर भी जाना उन्होंने होम कॉन्स्टिट्यूएंसी से अकाली दल की एंटी इनकंबेंसी से, लेकिन फिर उसे जिस तरह जे जे सिंह बाद उन्होंने लैट डाउन किया। हुण इत्थे गल हुई कि जी जनरल जनरल जे जे सिंह जिहड़े हैगे उह एक्स चीफ सीगे, फिर उह पॉलिटिक्स दे विच आए, जनरल वीके सिंह भी एक्स चीफ सीगे उह पॉलिटिक्स च आए, तुसीं 5 लाख तो ज्यादा वोटां नाल उन्हां नूं बीजेपी ने जितवाया गाजियाबाद तो, फिर असीं देखते हैं कि कैप्टन अमरिंदर सिंह की करन वास्ते लंबी गए सीगे बादल दे खिलाफ इलैक्शन दे विच, जदों उत्थे लंबी तो उन्होंने इसे तरह इत्थों रवनीत बिट्टू जिहड़ा है सुखबीर सिंह बादल वाली कॉन्स्टिट्यूएंसी च गए, जिहड़े खहरा हैगे उन्हां दी कॉन्स्टिट्यूएंसी दे विच गए हरसिमरत कौर बादल दी। सो सारा कुछ स्पष्ट नजर आ रहा है। मैं हुण एक चीज कहन लगा जिहड़ी शायद मेरे जिहड़े पोलिटिकल सहयोगी ने उन्हां नूं चंगी ना लगे, मैं अज डिक्लेयर करदा कि आउण वाले इलैक्शन दे विच जिहड़ा 2022 च होएगा कैप्टन अमरिंदर सिंह मोस्ट लाइकली इलैक्शन जितणगे पटियाले तों, उह नहीं हारणगे, पर जे प्रकाश सिंह बादल कितों लड़े, हालांकि उह बहुत उम्र रसीदा हो चुके ने, उह इलैक्शन नहीं हारणगे। सुखबीर सिंह बादल नूं भी अशोर किया जाएगा कि तुसीं जितो हरसिमरत बादल की सीट भी जिहड़ी सेफ है, और विक्रम मजीठिया की जी सीट है वह भी बड़ी सेफ हैगी, कोल्यूजन फिर तो नजर आएगा, वो जी फिक्स जरा मैच जो फिक्सेशन है नजर आऊगी। सो इस तरह की जो असी पॉलिटिक्स के आपस के अंदरूनी तौर के उत्ते लैदे आपस के कर लें कोई दो पार्टी दो धिर तो उन्होंने असी फिर जो है मैच फिक्सिंग कहने हैं, कोल्यूजन ऑफ द इलीट्स कह लिए। ये डिवेलपिंग डेमोक्रेसी देखने को आता साढ़े गुआढ़ी देश पाकिस्तान के अक्सर जो एलीगेशन लगता नवाज शरीफ और जरदारी की पार्टी के उन्होंने मैच फिक्सिंग की हुई थी इमरान खान के खिलाफ, तो ये बड़ी कॉमन जी प्रैक्टिस है डिवेलपिंग डेमोक्रेसी अजकल। भोगल साहब तुसी कह रहे हो कि कैप्टन ते रवनीत बिट्टू हारन लई उत्थे गए सीगे, फिक्स मैच नूं कहा जा सकता है, तुसी नाल सुखपाल सिंह खहरा दा जिक्र भी कर लिया एमपी इलेक्शन वेले दा, सुखपाल सिंह खहरे दा भी फिक्स मैच सीगा, उस ते आम आदमी पार्टी दा चेहरा उतर गया, बाकी सब सैट सीगा काम।
ਖਹਿਰਾ ਕਾਹਦੇ ਵਾਸਤੇ ਗਿਆ ਸੀਗਾ ਆਪਣੇ ਆਪਣੇ ਏਰੀਏ ਨੂੰ ਛੱਡ ਕੇ ਉਹ ਕਾਹਦੇ ਵਾਸਤੇ ਉੱਥੇ ਗਿਆ ਖਹਿਰੇ ਦੇ ਉੱਤੇ ਤਾਂ ਇਹਦੀ ਐਲੀਗੇਸ਼ਨ ਲੱਗੇ ਕਿ ਉਹਨਾਂ ਨੂੰ ਜਿਹੜਾ ਹੈ ਅਕਾਲੀਆਂ ਨੇ ਫੰਡਿੰਗ ਕੀਤੀ ਐਲੀਗੇਸ਼ਨ ਲੱਗੇ ਕਿ ਉਹਨਾਂ ਲਈ ਦਿੱਲੀ ਤੋਂ ਫੰਡਸ ਆਏ ਮੈਨੂੰ ਨਹੀਂ ਪਤਾ ਉਹ ਕਿੰਨੇ ਸੱਚ ਹੈ ਲੇਕਿਨ ਐਲੀਗੇਸ਼ਨ ਦੇਖਣ ਦੇ ਵਿੱਚ ਆਏ ਠੀਕ ਠੀਕ ਨੀਲਗਰ ਸਾਹਿਬ ਖਹਿਰਾ ਸਾਹਿਬ ਦੇ ਬਾਰੇ ਜਿਹੜਾ ਭੋਗਲ ਸਾਹਿਬ ਨੇ ਕਿਹਾ ਤਾਂ ਨਿਰਾਸ਼ਾ ਹੋਈ ਹੈ ਸੁਣ ਕੇ ਜਾਂ ਤੁਸੀਂ ਵੀ ਇਹੀ ਕਹਿ ਰਹੇ ਹੋ ਨਹੀਂ ਨਹੀਂ ਅਸੀਂ ਤਾਂ ਪਹਿਲੇ ਦਿਨ ਇਹ ਕਹਿ ਰਹੇ ਸੀ ਜਦੋਂ ਖਹਿਰਾ ਸਾਹਿਬ ਬੇਸਿਕਲੀ ਆਮ ਆਦਮੀ ਪਾਰਟੀ ਨੂੰ ਖਰਾਬ ਕਰ ਰਹੇ ਸੀ ਤੇ ਅਸੀਂ ਤਾਂ ਉਦੋਂ ਹੀ ਕਹਿ ਰਹੇ ਸੀ ਕਿ ਇਹ ਜਿਹੜਾ ਹੈਗਾ ਹੱਥੇ ਚੜ ਕੇ ਹੈਗੇ ਇਹਨਾਂ ਦੇ ਯਾਨੀ ਕਿ ਅਕਾਲੀਆਂ ਦੇ ਬੀਜੇਪੀ ਦੇ ਇਹ ਹੱਥੇ ਚੜ ਕੇ ਹੀ ਯਾਨੀ ਕਿ ਸਾਰਾ ਕੁਛ ਖਲਾਰਾ ਪਾ ਰਹੇ ਹੈਗੇ ਆ ਅਦਰਵਾਈਜ਼ ਬਿਲਕੁਲ ਭੋਗਲ ਸਾਹਿਬ ਦੀ ਗੱਲ ਸੱਚਾਈ ਹੈਗੀ ਹੈ ਸੱਚ ਹੈਗਾ ਉਹਨਾਂ ਦਾ ਬਠਿੰਡੇ ਨਾਲ ਕੀ ਸੰਬੰਧ ਕੀ ਉਸ ਤੋਂ ਬਾਅਦ ਉਹ ਬਠਿੰਡੇ ਦਿਖਾਈ ਦਿੱਤੇ ਇਲੈਕਸ਼ਨ ਦੇ ਹਾਰਨ ਤੋਂ ਬਾਅਦ ਉਹ ਕਦੇ ਬਠਿੰਡੇ ਦਿਖਾਈ ਦਿੱਤੇ ਹੈ ਨਾ ਉਹਨਾਂ ਦਾ ਪਹਿਲਾਂ ਕੋਈ ਬਠਿੰਡੇ ਨਾਲ ਸੰਬੰਧ ਸੀ ਨਾ ਉਹਨਾਂ ਦਾ ਹੁਣ ਕੋਈ ਬਠਿੰਡੇ ਨਾਲ ਸੰਬੰਧ ਹੈਗਾ ਉਹ ਸਿਰਫ ਅਤੇ ਸਿਰਫ ਇੱਥੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਵਾਸਤੇ ਹੀ ਇੱਥੇ ਆਏ ਸੀ ਇਹ ਅਟਲ ਸੱਚਾਈ ਔਰ ਦੂਸਰੀ ਗੱਲ ਜਦੋਂ ਹੀ ਪ੍ਰੋਫੈਸਰ ਭੋਗਲ ਜੀ ਨੇ ਬੋਲਣਾ ਸ਼ੁਰੂ ਕੀਤਾ ਉਹਨਾਂ ਨੇ ਸੱਚਾਈ ਬੋਲਣੀ ਸ਼ੁਰੂ ਕੀਤੀ ਤਾਂ ਤੁਹਾਡੇ ਦਿਮਾਗ 'ਚ ਪਹਿਲਾ ਸਵਾਲ ਕੀ ਆਇਆ ਕਿ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਸਪੋਰਟਰ ਲੱਗਦੇ ਹੋ ਕਿਉਂਕਿ ਜਦੋਂ ਸੱਚਾਈ ਆਉਂਦੀ ਹੈ ਨਾ ਉਦੋਂ ਤੀਜੀ ਤੇਰ ਆਮ ਆਦਮੀ ਪਾਰਟੀ ਦਾ ਨਾਂ ਆਟੋਮੈਟਿਕਲੀ ਆਏਗਾ ਬਾਰ ਬਾਰ ਹਰ ਫਰੰਟ ਦੇ ਉੱਤੋਂ ਇਹ ਚਲੋ ਨੀਲਗਰ ਸਾਹਿਬ ਧੰਨਵਾਦ ਹੈ ਤੁਸੀਂ ਮੇਰਾ ਸਵਾਲ ਨੋਟ ਕਰ ਲਿਆ ਸਾਰੇ ਲੋਕਾਂ ਦਾ ਸਵਾਲ ਹੈ ਗਰਗ ਸਾਹਿਬ ਤੁਹਾਨੂੰ ਇਉਂ ਕਿਉਂ ਲੱਗਦਾ ਕਿ ਫਿਕਸ ਮੈਚ ਕਰਕੇ ਤੁਸੀਂ ਆਪਦੀਆਂ ਕਮੀਆਂ ਉਹ ਛੁਪਾ ਜਾਓਗੇ ਜੇ ਫਿਕਸ ਮੈਚ ਹੈਗਾ ਸਰ ਤੁਹਾਨੂੰ ਹਰਾਉਣਾ ਚਾਹੁੰਦੇ ਨੇ ਉਹ ਇਹ ਗੱਲ ਮੰਨ ਲਈ ਸਰ ਤੁਹਾਡੀ ਪਾਰਟੀ ਜਿਹੜੀਆਂ ਖਾਮੀਆਂ ਸਰ ਉਹਨੂੰ ਕਿਵੇਂ ਦੂਰ ਕਰੋਗੇ ਨਹੀਂ ਤੁਸੀਂ ਤੁਹਾਡੀ ਗੱਲ ਬਿਲਕੁਲ ਸੱਚਾਈ ਜਿਹੜੇ ਇਹਨਾਂ ਦਾ ਫਿਕਸ ਮੈਚ ਹੈਗਾ ਇਹ ਹੁਣ ਐਕਸਪੋਜ਼ ਹੋ ਗਿਆ ਹੁਣ ਪਿੰਡਾਂ ਦੀ ਸੱਥ ਦੇ ਵਿੱਚ ਤੁਸੀਂ ਜਾ ਕੇ ਦੇਖੋ ਪੁੱਛੋ ਬੱਚਾ ਬੱਚਾ ਉਹ ਜਾਣਦਾ ਹੈ ਜੇਕਰ ਇਹ ਫਿਕਸ ਮੈਚ ਨਾ ਹੁੰਦਾ ਇਹਦੀ ਭੁਗਤ ਭੋਗੀ ਇਕੱਲੀ ਆਮ ਆਦਮੀ ਪਾਰਟੀ ਨਹੀਂ ਹੈ ਚਲੋ ਸਾਨੂੰ ਤਾਂ ਇਹਨੇ ਸੱਤਾ ਤੋਂ ਬਾਹਰ ਕਰਤਾ ਇਹ ਪੰਜਾਬ ਦੀ ਉਹ ਜਨਤਾ ਜਿਹਨਾਂ ਨੇ ਬੜੇ ਸੁਪਨੇ ਸਜਾਏ ਸੀ ਚਾਹੇ ਉਹ ਬੇਅਦਬੀ ਦੇ ਮਾਮਲਿਆਂ ਚ ਹੋਵੇ ਕਿ ਹੁਣ ਤੇ ਸਜ਼ਾ ਮਿਲੇਗੀ ਦੋਸ਼ੀਆਂ ਨੂੰ ਚਾਹੇ ਘਰ ਘਰ ਨੌਕਰੀ ਦੀ ਗੱਲ ਹੋਵੇ ਚਾਹੇ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਹੋਵੇ ਤੇ ਕਿਸਾਨਾਂ ਦੀ ਖੁਦਕੁਸ਼ੀ ਦੀ ਗੱਲ ਹੋਵੇ ਤੇ ਕਰਜ਼ਾ ਮਾਫੀ ਦੀ ਗੱਲ ਹੋਵੇ ਉਹ ਸਾਰੇ ਸੁਪਨੇ ਚੱਕਣਾ ਚੂਰ ਹੋ ਗਏ ਕਿਉਂਕਿ ਜਿਸ ਤਰੀਕੇ ਨਾਲ ਮਦਦ ਜਿਹੜੀਆਂ ਅਕਾਲੀਆਂ ਨੇ ਚਾਹੇ ਉਹ ਸਿਟੀ ਘੁਟਾਲਾ ਹੋਵੇ ਚਾਹੇ ਇੰਪਰੂਵਮੈਂਟ ਟਰੱਸਟ ਘੁਟਾਲਾ ਹੋਵੇ ਉਸਦੇ ਵਿੱਚ ਜਾਂਦੇ ਜਾਂਦੇ ਕੈਪਟਨ ਸਾਹਿਬ ਦੀ ਕੀਤੀ ਅੱਜ ਉਸੇ ਦਾ ਮੁੱਲ ਜਿਹੜਾ ਹੈ ਕੈਪਟਨ ਸਾਹਿਬ ਉਹ ਅਕਾਲੀਆਂ ਦੀ ਯਾਨੀ ਕਿ ਫੇਵਰ ਕਰਕੇ ਉਹ ਕਰ ਰਹੇ ਨੇ ਆ ਭੁਗਤ ਜਿਹੜੀ ਭੋਗੀ ਆ ਉਹ ਪੰਜਾਬ ਦੀ ਜਨਤਾ ਹੈਗੀ ਹੈ ਪੰਜਾਬ ਦੇ ਲੋਕ ਭੁਗਤ ਰਹੇ ਨੇ ਇਸ ਚੀਜ਼ ਨੂੰ ਠੀਕ ਹੈ ਹਾਂਜੀ ਭੋਗਲ ਸਾਹਿਬ ਬੋਲੋ ਮੈਂ ਕੇਪੀ ਜੀ ਇਹ ਕਹਿਣਾ ਚਾਹੁੰਦਾ ਤੁਸੀਂ ਵਿੱਚ ਬੜਾ ਰੈਲੇਵੈਂਟ ਸਵਾਲ ਚੁੱਕਿਆ ਕਿ ਆਮ ਆਦਮੀ ਪਾਰਟੀ ਆਪਣੀਆਂ ਕਮਜ਼ੋਰੀਆਂ ਛੁਪਾਉਣਾ ਚਾਹੁੰਦੀ ਹੈ ਪਿਛਲੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜੀ ਅੱਛੀ ਪਰਫਾਰਮੈਂਸ ਕੀਤੀ ਔਰ ਉਹ ਮੈਚ ਫਿਕਸਿੰਗ ਦਾ ਸ਼ਿਕਾਰ ਹੋਏ ਵਿੱਚ ਕੋਈ ਦੋਰਾ ਨਹੀਂ ਪਰ ਬੜੀ ਨਿਰਾਸ਼ਾ ਇਸ ਚੀਜ਼ ਦੀ ਹੁੰਦੀ ਹੈ ਕਿ ਹੁਣ ਜਿਹੜੇ ਪਿਛਲੇ 4.5 ਸਾਲ ਤੋਂ ਆਮ ਆਦਮੀ ਪਾਰਟੀ ਆਪੋਜੀਸ਼ਨ 'ਚ ਬੈਠੀ ਸੀ 20 MLA ਲੈ ਕੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਜਿਹੜੀ ਕਾਰਗੁਜ਼ਾਰੀ ਹੈ ਉਹ ਬਿਲਕੁਲ ਤਸੱਲੀ ਬਖਸ਼ ਨਹੀਂ ਰਹੀ ਔਰ ਹੁਣ ਇਲੈਕਸ਼ਨ ਮੋਡ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲੇ ਪ੍ਰੋਗਰਾਮ 'ਚ ਵੀ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਥੋਂ ਸਬਕ ਸਿੱਖਿਆ ਅੱਜ ਦੀ ਡੇਟ ਦੇ ਵਿੱਚ ਵੀ ਉਹ ਕਿਸੇ ਨੂੰ ਪੰਜਾਬ ਦੇ ਵਿੱਚ ਲੀਡਰ ਜਿਹੜਾ ਹੈ ਪ੍ਰੋਜੈਕਟ ਨਹੀਂ ਕਰ ਸਕੇ ਮੇਰੀ ਖੁਦ ਰਾਘਵ ਚੱਢਾ ਨਾਲ ਵੀ ਇਸ ਮਸਲੇ ਦੇ ਉੱਤੇ ਗੱਲ ਨਹੀਂ ਭੋਗਲ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਭੋਗਲ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸਰ ਜਿਹੜੀ ਸਰ ਲੜਾਈ ਛਿੜੀ ਹੋਈ ਨਾ ਸਾਰੇ ਜਿਹੜੀਆਂ ਤਸਵੀਰਾਂ ਤੁਸੀਂ ਪਿੱਛੇ ਦੇਖਦੇ ਪਏ ਹੋ ਇਹਨਾਂ ਵਿੱਚੋਂ ਸਾਰਿਆਂ ਨਾਲ ਲੀਡਰ ਚਾਹੀਦਾ ਇਹਨਾਂ ਵਿੱਚੋਂ ਲੀਡਰ ਚਾਹੀਦਾ ਇੰਤਜ਼ਾਰ ਕਰ ਰਹੇ ਪਏ ਸਰ ਭੋਗਲ ਸਾਹਿਬ ਦੇਖੋ ਲੀਡਰ ਲੀਡਰ ਆਮ ਆਦਮੀ ਪਾਰਟੀ ਦੀ ਸਭ ਤੋਂ ਬੜੀ ਤਰਾਸਦੀ ਇਸ ਵੇਲੇ ਪਤਾ ਕੀ ਹੈ ਕੇਪੀ ਜੀ ਪਤਾ ਨਹੀਂ ਉਹਨਾਂ ਨੂੰ ਚੰਗੀ ਲੱਗੇ ਕਿ ਨਹੀਂ ਲੱਗੇ ਜੀ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ ਸੀ ਅਰਵਿੰਦ ਕੇਜਰੀਵਾਲ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਭ ਤੋਂ ਬੜੀ ਲਾਇਬਿਲਟੀ ਪੰਜਾਬ 'ਚ ਅਰਵਿੰਦ ਕੇਜਰੀਵਾਲ ਬਣਿਆ ਹੋਇਆ ਉਹ ਕਿਸੇ ਐਸੇ ਵਿਅਕਤੀ ਨੂੰ ਲੀਡਰ ਨਹੀਂ ਆਉਣ ਦੇਣਾ ਚਾਹੁੰਦਾ ਜਿਹੜਾ ਕੱਦ ਦੇ ਵਿੱਚ ਉਸ ਤੋਂ ਵੱਡਾ ਹੋਵੇ ਜਿਹੜਾ ਕੱਲ੍ਹ ਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਡੋਮੀਨੇਟ ਕਰ ਦੇਵੇ ਉਹਦੀ ਸਭ ਤੋਂ ਬੜੀ ਪ੍ਰੋਬਲਮ ਹੈ ਤੁਸੀਂ ਬਹੁਤ ਵੱਡਾ ਸੱਚ ਬੋਲਤਾ ਭੋਗਲ ਸਾਹਿਬ ਇਹ ਪਸੰਦ ਨਹੀਂ ਆਉਣਾ ਵਾਕਿਆ ਹੀ ਸਰ ਸਿੱਧੂ ਸਾਹਿਬ ਖਤਰਾ ਹੈ ਕੇਜਰੀਵਾਲ ਸਾਹਿਬ ਲਈ ਖਤਰਾ ਹੈ ਸਿੱਧੂ ਸਾਹਿਬ ਕੇਜਰੀਵਾਲ ਸਾਹਿਬ ਕਿਸੇ ਤਰੀਕੇ ਨਾਲ ਵੀ ਇਸ ਤਰ੍ਹਾਂ ਦਾ ਲੀਡਰ ਇੱਥੇ ਨਹੀਂ ਆਉਣ ਦੇਣਾ ਚਾਹੁੰਗੇ ਜਿਹੜਾ ਉਹਨਾਂ ਦੀਆਂ ਲਗਾਮਾਂ ਤੋਂ ਬਾਹਰ ਹੋ ਜਾਏ ਕਿਸੇ ਠੀਕ ਠੀਕ ਸੱਚਾਈ ਹੈ ਇਸ ਪਾਰਟੀ ਠੀਕ ਨੀਲਗਰ ਸਾਹਿਬ ਇਹਦਾ ਸਰ ਜਵਾਬ ਦੇਣਾ ਚਾਹੁੰਦੇ ਹੋ ਜਾਂ ਸਵਾਲ ਪਾਸ ਕਰ ਦਈਏ ਦੇਖੋ ਭੋਗਲ ਸਾਹਿਬ ਜੋ ਕਹਿ ਰਹੇ ਨੇ ਇਹ ਇਹਨਾਂ ਦੀ ਆਪਣੀ ਇੱਕ ਸੋਚ ਨਹੀਂ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਐਸਾ ਨਹੀਂ ਹੈਗਾ ਮੈਂ ਇਹਨਾਂ ਦੇ ਇਤਫਾਕ ਨਹੀਂ ਰੱਖਦਾ ਇਸ ਗੱਲ ਦੇ ਨਾਲ ਆਮ ਆਦਮੀ ਪਾਰਟੀ ਤੁਸੀਂ ਦੇਖੋ ਕਿ ਅਸੀਂ ਬਾਰ ਬਾਰ ਹਰ ਪਲੇਟਫਾਰਮ ਦੇ ਉੱਤੋਂ ਕਹਿੰਦੇ ਆ ਰਹੇ ਹੈਗੇ ਆ ਕਿ ਵਕਤ ਆਉਣ ਤੇ ਅਸੀਂ ਆਪਣਾ ਚਿਹਰਾ ਵੀ ਪੇਸ਼ ਕਰਾਂਗੇ ਔਰ ਚਿਹਰਾ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਅਕਸੈਪਟੇਬਲ ਹੋਏਗਾ ਔਰ ਪੰਜਾਬ ਦੇ ਵਿੱਚੋਂ ਹੀ ਹੋਏਗਾ ਅੱਛਾ ਸਿੱਧੂ ਸਾਹਿਬ ਚਿਹਰਾ ਹੋ ਸਕਦੇ ਆ ਨੀਲ ਗਰਗ ਜੀ
ਦੇਖੋ ਚਿਹਰਾ ਕੋਈ ਵੀ ਹੋ ਸਕਦਾ ਤੇ ਕੱਲੇ ਸਿੱਧੂ ਦੀ ਕੀ ਗੱਲ ਕਰ ਰਹੇ ਇਸਨੇ ਪੰਜਾਬ ਦੇ ਪੌਣੇ 3 ਕਰੋੜ ਜਨਤਾ ਨੂੰ ਆਵਾਜ਼ ਦੇ ਰਹੇ ਹੈਗੇ ਆ ਕਿ ਆਮ ਆਦਮੀ ਪਾਰਟੀ ਉਹ ਪਲੇਟਫਾਰਮ ਹੈ ਜੇਕਰ ਤੁਸੀਂ ਪੰਜਾਬ ਦੇ ਹਿਤੈਸ਼ੀ ਹੈਗੇ ਹੋ ਪੰਜਾਬ ਨੂੰ ਵਾਕਈ ਪੰਜਾਬ ਬਣਾਉਣਾ ਚਾਹੁੰਦੇ ਹੋ ਆਓ ਇਕੱਠੇ ਹੋ ਕੇ ਘੋਲ ਲੜੀਏ ਤੇ ਇੱਥੇ ਕੋਈ ਅਹੁਦਿਆਂ ਦੀ ਲੜਾਈ ਨਹੀਂ ਹੈਗੀ ਇਹ ਪੰਜਾਬ ਨੂੰ ਬਚਾਉਣ ਦੀ ਲੜਾਈ ਹੈਗੀ ਹੈ ਤੇ ਜੋ ਵੀ ਜਾਨੀ ਕਿ ਅੱਗੇ ਨਿਤਰੇਗਾ ਉਹ ਕੋਈ ਵੀ ਚਿਹਰਾ ਹੋ ਸਕਦਾ ਉਹਦੇ ਵਿੱਚ ਕੀ ਸਿੱਧੂ ਜਾਂ ਕੋਈ ਭਗਵੰਤ ਮਾਨ ਜਾਂ ਕੋਈ ਹੋਰ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ ਅੱਛਾ ਭਗਵੰਤ ਮਾਨ ਹੋ ਸਕਦੇ ਪੋਲੀਟੀਕਲ ਪੋਲਿਟਿਕਸ ਹੈ ਜਿਹੜੀ ਉਹ ਪਰਸੈਪਸ਼ਨ ਤੇ ਨਿਰਭਰ ਕਰਦੀ ਹੈ ਪਰਸੈਪਸ਼ਨ ਕੀ ਬਿਲਡਿੰਗ ਹੁੰਦੀ ਹੈ ਜਦੋਂ ਪਰਸੈਪਸ਼ਨ ਬਿਲਡਿੰਗ ਹੁੰਦੀ ਹੈ ਤਾਂ ਪੋਲਿਟਿਕਸ ਹੈ ਜਿਹੜੀ ਜ਼ਮੀਨ 'ਤੇ ਜਾਂਦੀ ਹੈ ਜਦੋਂ ਪੋਲਿਟਿਕਸ ਜ਼ਮੀਨ 'ਤੇ ਜਾਂਦੀ ਹੈ ਤਾਂ ਉਦੋਂ ਫਿਰ ਫੈਸਲੇ ਹੁੰਦੇ ਆ ਫੈਸਲੇ ਲੰਬੀ ਜਲਾਲਾਬਾਦ ਹੋਏ ਸੀਗੇ ਉਸੇ ਦਾ ਸਵਾਲ ਪੁੱਛਿਆ ਜਾ ਰਿਹਾ 2022 ਵਿੱਚ ਇਹ ਸਵਾਲ ਦੁਬਾਰਾ ਕਿਉਂ ਖੜਾ ਹੋਇਆ ਵਾਪਸ ਆ ਰਹੇ ਪੰਜਾਬ ਵਿੱਚ ਬੇਅਦਬੀ ਦੇ ਇਨਸਾਫ਼ ਦੀ ਲੜਾਈ ਜ਼ਮਾਨਤਾਂ ਜਬ ਤੱਕ ਕਿਉਂ ਪੁੱਜੀ ਰਾਣਾ ਬਲਜੀਤ ਚਹਿਲ ਇਹ 2022 ਤੋਂ ਪਹਿਲਾਂ ਜਿਹੜਾ ਸਵਾਲ ਖੜਾ ਹੋਇਆ ਫਿਕਸ ਮੈਚ ਵਾਲਾ 2017 ਵਾਲਾ ਸਵਾਲ ਸੀਗਾ ਉਹ ਦੁਬਾਰਾ ਖੜਾ ਹੋ ਗਿਆ ਰਾਣਾ ਬਲਜੀਤ ਸਿੰਘ ਚਹਿਲ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਸਿੱਧੂ ਨੇ ਕਿੱਧਰ ਜਾਣਾ ਜੋ ਕਾਂਗਰਸ ਵਿੱਚ ਹੈ ਤਾਂ ਇਹ ਅਨੁਸ਼ਾਸਨਹੀਨਤਾ ਰਾਣਾ ਬਲਜੀਤ ਚਹਿਲ ਜਿਹੜਾ ਵੀ ਵਿਰੋਧ ਦੀ ਆਵਾਜ਼ ਚੁੱਕਦਾ ਉਹਨੂੰ ਬੜਾ ਸੌਖਿਆ ਕਹਿਣਾ ਲੱਗਦਾ ਕਿ ਭਾਈ ਤੂੰ ਦੱਸ ਦੇ ਕਿੱਧਰ ਜਾਣਾ ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧ ਦੀ ਆਵਾਜ਼ ਚੁੱਕਦੇ ਰਹੇ ਆ ਸ਼ਮਸ਼ੇਰ ਸਿੰਘ ਦੁੱਲੋ ਵੀ ਚੱਕਦੇ ਪਏ ਆ ਰਮਨੀਤ ਬਿੱਟੂ ਵੀ ਚੱਕਦੇ ਆ ਗਾਹੇ ਬਗਾਹੇ ਉਹ ਆਪਦਾ ਤਰੀਕਾ ਉਹਨਾਂ ਦਾ ਆਵਾਜ਼ ਚੁੱਕਣ ਦਾ ਪਰ ਪ੍ਰਤਾਪ ਸਿੰਘ ਬਾਜਵਾ ਅਤੇ ਸ਼ਮਸ਼ੇਰ ਸਿੰਘ ਦੁੱਲੋ ਦਾ ਸਟਾਈਲ ਹੋਰ ਹੈ ਜਿਹੜਾ ਵੀ ਵਿਰੋਧ ਦੀ ਆਵਾਜ਼ ਚੁੱਕੇ ਉਹਨੂੰ ਕਹਿ ਦਿਓ ਤੁਸੀਂ ਕਿਸੇ ਹੋਰ ਪਾਰਟੀ ਜਾਣਾ ਇਹ ਬੜਾ ਸੌਖਾ ਹੈ ਰਾਣਾ ਚਹਿਲ ਦੇਖੋ ਜੀ ਇਹ ਕੇਪੀ ਸਾਹਿਬ ਜਿੱਦਾਂ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਦੇ ਹੋ ਉਹਨਾਂ ਦਾ ਕੰਪੈਰੀਜ਼ਨ ਸ਼ਾਇਦ ਮੈਂ ਕਹਿਣਾ ਵੀ ਤੁਸੀਂ ਨਵਜੋਤ ਸਿੰਘ ਸਿੱਧੂ ਨਾਲ ਜਾਂ ਰਵਨੀਤ ਬਿੱਟੂ ਨਾਲ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੇ ਪਾਰਟੀ ਦੇ ਹਿੱਤਾਂ ਦੀ ਗੱਲ ਜਾਂ ਜਿਹੜੇ ਪਾਰਟੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਜੇ ਉਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਆਈਆਂ ਉਹਨਾਂ ਨੇ ਪਹਿਲੇ ਦਿਨ ਤੋਂ ਆਵਾਜ਼ ਚੱਕੀ ਆ ਆਹ ਜਿਹੜੀ 2018 ਦੇ ਵਿੱਚ ਬੇਅਦਬੀ ਦੀ ਗੱਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਬਾਅਦ ਦੇ ਵਿੱਚ 2019 ਦੇ ਵਿੱਚ ਅਤੁਲ ਨੰਦਾ ਵਾਲੀ ਚੱਕੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਲ ਪਹਿਲਾਂ ਕਹਿੰਦੇ ਸੀ ਕੈਪਟਨ ਹੁਣੇ ਗਿਆ ਉਹਨਾਂ ਦੀ ਕੁਰਸੀ ਗਈ ਹਾਈ ਕਮਾਂਡ ਦੇ ਉੱਤੇ ਗੱਲ ਹੋ ਚੁੱਕੀ ਹੈ ਹੁਣ ਉਹ ਕਹਿ ਰਹੇ ਹੈ ਸਿੱਧੂ ਸਾਹਿਬ ਤੇ ਕੈਪਟਨ ਅਮਰਿੰਦਰ ਸਿੰਘ ਸੰਜਮ ਰੱਖਣ ਪ੍ਰਤਾਪ ਸਿੰਘ ਬਾਜਵਾ ਨੂੰ ਸਮਝ ਆ ਗਿਆ ਕਿ ਹਾਈ ਕਮਾਂਡ ਚ ਉਹਨਾਂ ਦੀ ਵੀ ਨਹੀਂ ਸੁਣੀ ਜਾ ਰਹੀ ਚਹਿਲ ਸਾਹਿਬ ਤੁਸੀਂ ਮੈਨੂੰ ਵਟਸਐਪ ਕਰ ਦਿਓ ਔਨ ਰਿਕਾਰਡ ਜੇ ਤੁਹਾਡੇ ਕੋਲ ਹੈਗਾ ਦੂਸਰੀ ਗੱਲ ਹੈ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਰਦਾ ਲੋਕਾਂ ਨਾਲ ਵਾਅਦੇ ਕਰਕੇ ਆਇਆ ਲੋਕਾਂ ਨੇ ਫਤਵਾ ਦਿੱਤਾ ਸਭ ਤੋਂ ਵੱਡੀ ਸਾਡੇ ਲਈ ਗੁਰੂ ਤੋਂ ਵੱਡੀ ਕੋਈ ਗੱਲ ਹੀ ਨਹੀਂ ਸੀ ਜੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਰਹੀ ਤਾਂ ਉਹਦੇ ਲਈ ਜੇ ਪ੍ਰਤਾਪ ਸਿੰਘ ਬਾਜਵਾ ਜਾਂ ਸ਼ਮਸ਼ੇਰ ਸਿੰਘ ਦੁੱਲੋ ਵਾਰੀ ਗੱਲ ਕਰਦੇ ਕੋਈ ਮਾੜੀ ਗੱਲ ਨਹੀਂ ਪਰ ਹੁਣ ਤੁਸੀਂ ਇਸ ਐਂਗਲ ਤੋਂ ਨਾ ਗੱਲ ਲਿਓ ਵੀ ਨਹੀਂ ਨਹੀਂ ਸਰ ਤੁਸੀਂ ਮੇਰਾ ਸਵਾਲ ਨੂੰ ਨਾ ਹੋਰ ਪਾਸੇ ਲੈ ਗਏ ਹੋ ਹੋਰ ਪਾਸੇ ਲੈ ਗਏ ਹੋ ਤੁਸੀਂ ਮੇਰੇ ਸਵਾਲ ਨੂੰ ਮੈਂ ਤਾਂ ਇਹ ਕਹਿ ਰਿਹਾ ਸੀ ਵਿਰੋਧ ਦੀ ਆਵਾਜ਼ ਚੁੱਕਣ ਵਾਲੇ ਤੁਸੀਂ ਇਹ ਕਹੋਗੇ ਕਿ ਭਾਈ ਕਿਸੇ ਹੋਰ ਪਾਰਟੀ ਜਾਣਾ ਮੈਂ ਤਾਂ ਇਹ ਸਵਾਲ ਕਰ ਰਿਹਾ ਰਾਣਾ ਚਹਿਲ ਜਿਨ੍ਹਾਂ ਦੀਆਂ ਪਾਰਟੀ ਪ੍ਰਤੀ ਸੇਵਾਵਾਂ ਹੈਗੀਆਂ ਪ੍ਰਤਾਪ ਸਿੰਘ ਬਾਜਵਾ ਦੀ 45 ਸਾਲ ਪਾਰਟੀ ਪ੍ਰਤੀ ਸੇਵਾ ਹੈਗੀ ਹੈ ਸ਼ਾਇਦ ਮਹਾਰਾਜ ਸਾਹਿਬ ਨਾਲੋਂ ਵੱਧ ਟਾਈਮ ਪਾਰਟੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਏਦਾਂ ਨੀ ਕੋਈ ਹੁੰਦਾ ਵੀ ਅਸੀਂ ਇੱਕ ਟਵੀਟ ਕਰ ਦਈਏ ਜਾਂ ਬਿਆਨ ਦੇ ਦਈਏ ਵੀ ਬਾਹਰ ਚਲੇ ਜਾਓ ਤੇ ਬਾਹਰ ਚਲੇ ਜਾਣਗੇ ਸੋ ਜਿੱਡਾ ਕੱਦ ਕੈਪਟਨ ਅਮਰਿੰਦਰ ਸਿੰਘ ਦਾ ਓਡਾ ਕੱਦ ਹੀ ਪ੍ਰਤਾਪ ਸਿੰਘ ਬਾਜਵਾ ਦਾ ਵੀ ਆ ਤੇ ਜਦੋਂ ਵੀ ਕਰੋ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਹੋ ਨਵਜੋਤ ਸਿੰਘ ਸਿੱਧੂ ਦਾ ਮੈਨੂੰ ਥੋੜਾ ਜਿਹਾ ਇਸ ਗੱਲ ਦਾ ਆਉਂਦਾ ਉਹ ਸਿਆਣੇ ਕਹਿੰਦੇ ਨਾ ਜੇ ਭਗਤ ਸਿੰਘ ਸੀਗਾ ਜੰਮਦਿਆਂ ਤੋਂ ਹੀ ਉਹਦੇ DNA ਸੀਗਾ ਵੀ ਮੈਂ ਇੱਕ ਕ੍ਰਾਂਤੀਕਾਰੀ ਸੁਭਾਅ ਨਵਜੋਤ ਸਿੰਘ ਸਿੱਧੂ ਜਦੋਂ ਬੀਜੇਪੀ ਦੇ ਵਿੱਚ ਰਹਿੰਦੇ ਆ ਗੁਣ ਗਾਉਂਦੇ ਆ 2015 ਦੇ ਵਿੱਚ ਇਹ ਵਾਕਾ ਹੋਇਆ 2016 ਚ ਵੀ ਇਹਨਾਂ ਨੇ ਆਨੰਦ ਮਾਣਿਆ ਇਹਨਾਂ ਦੀ ਸਰਕਾਰ ਦਾ ਉੱਥੇ ਉਹਨਾਂ ਨੂੰ ਉਦੋਂ ਵੀ ਬੋਲਣਾ ਚਾਹੀਦਾ ਸੀ ਉਦੋਂ ਅਸਤੀਫਾ ਦੇ ਕੇ ਆਉਂਦੇ ਕਿਤੇ ਨਾ ਕਿਤੇ ਥੋੜਾ ਜਿਹਾ ਗੱਲ ਦੇ ਚ ਇੱਥੇ ਜੇ ਫਰਕ ਆ ਜਾਂਦਾ ਜੀ ਅਮਰਜੀਤ ਸਿੰਘ ਧਾਰਨੀ ਸਿੱਧੂ ਸਾਹਿਬ ਤੁਹਾਡੇ ਨਾਲ ਵੀ ਬਹੁਤ ਰਹੇ ਆ ਜੇਜੇ ਸਿੰਘ ਵੀ ਤੁਹਾਡੇ ਨਾਲ ਰਹੇ ਆ ਇਹ ਜਿਹੜੇ ਤੁਹਾਡੇ ਨਾਲ ਰਹੇ ਆ ਸਰ ਤੁਹਾਡੇ ਤੇ ਆਵਾਜ਼ ਚੁੱਕਦੇ ਪਏ ਆ ਧਾਰਨੀ ਸਾਹਿਬ ਦੇਖੋ ਆਪਾਂ ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਨਾ ਕਿ ਪਾਰਟੀਆਂ ਦੇ ਵਿੱਚ ਹੁਣ ਤੁਸੀਂ ਕਿਹਨੂੰ ਕੀ ਕਹੀ ਜਾਓਗੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਕਹੋਗੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਐਸਟੈਬਲਿਸ਼ ਪਾਰਟੀ ਆ ਨਾ ਸਾਡਾ ਸਿੱਧੂ ਰਿਹਾ ਮੈਂਬਰ ਕਦੇ ਔਰ ਜੇਜੇ ਸਿੰਘ ਜਿਹੜੇ ਹੈਗੇ ਆ
ਔਨ ਟਾਈਮ ਜਿਹੜਾ ਹੈਗਾ ਆ ਕੇ ਇਲੈਕਸ਼ਨ ਲੜੇ ਸੀ। ਹੁਣ ਦੂਜੀ ਗੱਲ ਮੈਂ ਜਿਹੜੀ ਕਹਿੰਦਾ ਕਿ ਆਪਣੇ ਪਰਦੇ ਟੱਕਣ ਵਾਲੀ ਗੱਲ ਹੈਗੀ ਆ, ਔਰ ਤੁਸੀਂ ਜਿਹੜੀ ਹੈਗੀ ਆ ਇਹਨਾਂ ਨੇ ਕਿਹਾ ਸੀ ਕਿ ਚੂਜ਼ਨ ਆਫ ਲੀਡਸ ਵਾਲੀ ਜਿਹੜੀ ਗੱਲ ਕੀਤੀ ਹੈ, ਭਗਵੰਤ ਮਾਨ ਬਾਰੇ ਤੁਸੀਂ ਸ਼ਾਇਦ ਗੱਲ ਕਰਨੀ ਭੁੱਲ ਗਏ ਵੀ ਉਹ ਵੀ ਜਿਹੜਾ ਹੈਗਾ ਇਲੈਕਸ਼ਨ ਲੜੇ ਸੀ। ਦੂਜੀ ਗੱਲ ਮੈਂ ਇੱਕ ਗੱਲ ਕਰਨੀ ਚਾਹੂੰਗਾ ਕਿ ਜਿੱਥੇ ਤੱਕ ਆਪ ਸੂਬੇ ਵਿੱਚ ਮਿਲੀ ਭੁਗਤ ਦੀ ਗੱਲ ਹੈਗੀ ਆ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਬੰਦਿਆਂ ਨੇ ਅਸਤੀਫੇ ਦਿੱਤੇ, ਕੀ ਕੋਈ ਮਨਜ਼ੂਰ ਹੋਇਆ? ਉਹਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਸੀ, ਉਹਨਾਂ ਦੇ ਵਿੱਚ ਹੋਰ ਵੀ ਲੀਡਰ ਸੀ ਜਿਹਨਾਂ ਦਾ ਕਿਸੇ ਦਾ ਮਨਜ਼ੂਰ ਹੋਇਆ, ਕਿਸੇ ਦਾ ਕੁਛ ਵਿਗੜਿਆ, ਕਿੱਥੇ ਲਾ ਗਿਆ, ਕਿੱਥੇ ਸੁਪਰੀਮ ਕੋਰਟ ਗਈ? ਔਰ ਤੀਜੀ ਗੱਲ, ਇੱਥੋਂ ਤੱਕ ਬਾਜਵਾ ਸਾਹਿਬ ਦੀ ਗੱਲ ਹੈਗੀ ਆ ਜਾਂ ਸ਼ਮਸ਼ੇਰ ਸਿੰਘ ਢੁੱਲੋਂ ਦੀ ਗੱਲ ਹੈਗੀ ਆ, ਦੇਖੋ ਇਹ ਤਾਂ ਜਿਹਦੇ ਚੂੜੀ ਵੱਟੋਗੇ ਤਾਂ ਹਰੇਕ ਨੂੰ ਤਕਲੀਫ ਹੋਣੀ ਹੈ। ਜਦੋਂ ਬਾਜਵਾ ਸਾਹਿਬ ਪ੍ਰਧਾਨ ਸੀ, ਤੁਸੀਂ ਉਸ ਟਾਈਮ ਤੇ ਵੀ ਪਹੁੰਚੋ ਨਾ ਕਿ ਕੈਪਟਨ ਸਾਹਿਬ ਨੇ ਹਾਲ ਕੀ ਕਰਿਆ ਸੀ ਉਹਨਾਂ ਦਾ। ਜਦੋਂ ਤੱਕ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਇਆ ਨੀ ਹੈਗਾ, ਉਦੋਂ ਤੱਕ ਕੈਪਟਨ ਸਾਹਿਬ ਨੇ ਬਾਰ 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 ਜਿਹੜੀਆਂ ਹੈਗੀਆਂ ਚਾਲਾਂ ਚੱਲਦੇ ਰਹੇ। ਉਸ ਤੋਂ ਬਾਅਦ ਸ਼ਮਸ਼ੇਰ ਸਿੰਘ ਢੁੱਲੋਂ ਦੀ ਘਰ ਵਾਲੀ ਨੂੰ ਟਿਕਟ ਨਾਈ ਕੀਤੀ ਗਈ, ਉਹ ਸਾਡੇ ਬਸੀ ਪਠਾਣਾ ਹਲਕੇ ਦੇ ਵਿੱਚੋਂ ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੇ। ਸੋ ਹਰੇਕ ਬੰਦਾ ਆਪਣਾ ਜਿਹੜਾ ਹੈਗਾ ਪੋਲੀਟੀਕਲ ਕਨਵੀਨੀਅੰਸ ਦੇਖਦਾ ਹੈਗਾ, ਉਹਦੇ ਮੁਤਾਬਕ ਇਹ ਜਿਹੜਾ ਹੈਗਾ ਗੱਲ ਕਰ ਰਹੇ ਹੈ। ਔਰ ਦੂਸਰੀ ਗੱਲ ਚਹਿਲ ਸਾਹਿਬ ਦੀ, ਚਹਿਲ ਸਾਹਿਬ ਨੂੰ ਜਿਹੜਾ ਚੰਗਾ ਲੱਗਦਾ ਉਹਦੇ ਫੇਵਰ 'ਚ ਬੋਲੀ ਜਾਂਦੇ ਆ, ਜਿਹੜਾ ਗਲਤ ਬੋਲਦਾ ਜਿਹਦੇ ਨਹੀਂ ਫੇਵਰ ਦੇ ਵਿੱਚ ਉਹਦੇ ਖਿਲਾਫ਼ ਬੋਲੀ ਜਾਂਦੇ ਆ। ਮੈਂ ਇਹ ਸਮਝਦਾ ਹੈਗਾ ਕਿ ਹਰ ਬੰਦਾ ਜਿਹੜਾ ਹੈਗਾ, ਗੱਲ ਆਪਣੀ ਹੋਈ ਸੀ ਸਿੱਧੂ ਸਾਹਿਬ ਤੇ ਸ਼ੁਰੂ, ਹਰੇਕ ਬੰਦੇ ਦਾ ਜਿਹੜਾ ਪਿਛਲਾ ਕਰਤਾਰ ਔਰ ਕਰੈਕਟਰ ਹੈਗਾ ਉਹ ਸਾਹਮਣੇ ਜ਼ਰੂਰ ਆਉਂਦਾ ਹੈਗਾ। ਹਾਂ ਚੱਲ ਸਾਹਿਬ ਬੋਲੋ ਬੋਲੋ ਬੋਲੋ। ਹਾਂ ਧਾਰਨੀ ਸਾਹਿਬ ਮੇਰੀ ਇੱਕ ਗੱਲ ਸੁਣੋ, ਗੱਲ ਇਹ ਨੀ ਵੀ ਜਿਹਦੇ ਨਾਲ ਸੂਟੇਬਲ ਆਉਂਦਾ ਉਹਦੀ ਗੱਲ ਕੀਤੀ, ਜੇ ਪਹਿਲੇ ਪੁਆਇੰਟ ਦੇ ਵਿੱਚ ਇਹਨਾਂ ਨੇ ਤੱਥਾਂ ਦੇ ਆਧਾਰ ਤੇ ਨਵਜੋਤ ਸਿੰਘ ਤੇ ਮੈਂ ਬੇਅਦਬੀ ਦੇ ਮੁੱਦੇ ਤੇ ਇਹਨਾਂ ਦੇ ਸਵਾਲ ਕੀਤਾ ਸੀ ਤੇ ਮੈਂ ਉਸ ਵਕਤ ਇਹ ਗੱਲ ਕਹੀ ਸੀ ਕਿ ਜੀ ਨਵਜੋਤ ਸਿੰਘ ਸਿੱਧੂ ਜੇ ਸੀਐਮ ਸਾਹਿਬ ਨੂੰ ਇਹ ਗੱਲ ਕਹਿੰਦੇ ਆ, ਬੇਅਦਬੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਬਾਦਲ ਅੰਦਰ ਹੋਣੇ ਚਾਹੀਦੇ ਆ, ਇਹਦੇ ਚ ਗਲਤੀ ਕੀ ਆ? ਅਸੀਂ ਵੀ ਇਹ ਮੰਗ ਕਰਦੇ ਹਾਂ। ਹੁਣ ਇਹਨਾਂ ਨੇ ਗੱਲ ਕੀਤੀ ਸੀ ਪਾਰਟੀ ਦੇ ਚੋਂ ਬਾਹਰ ਕੱਢਣ ਦੀ ਗੱਲ, ਜੇ ਸੱਚ ਬੋਲਣ ਨੂੰ ਤੁਸੀਂ ਹਰੇਕ ਬੰਦਾ ਇਹ ਸੋਚਦਾ ਵੀ ਆਪਦੇ ਹਿਸਾਬ ਨਾਲ ਬੰਦਾ ਗੱਲ ਕਰਦਾ, ਇਹ ਸ਼ਾਇਦ ਗਲਤ ਆ। ਅਸੀਂ ਪੋਲਿਟਿਕਸ ਦੇ ਵਿੱਚ ਠੀਕ ਰਹਿਣਾ ਚਾਹੀਦਾ। ਧਾਰਨੀ ਸਾਹਿਬ ਇਦਾਂ ਨਾ ਕਰਿਆ ਕਰੋ, ਧਾਰਨੀ ਸਾਹਿਬ ਆਊਂਗਾ ਇਦਾਂ ਨਾ ਕਰਿਆ ਕਰੋ ਇਹਦੇ ਨਾਲ। ਚਹਿਲ ਸਾਹਿਬ, ਮਿਸਟਰ ਧਾਰਨੀ ਨੇ ਇੱਕ ਸਵਾਲ ਚੁੱਕਿਆ ਸੀਗਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਜਿਹੜੇ, ਉਹਨਾਂ ਨੇ ਅਸਤੀਫੇ ਦਿੱਤੇ ਸੀਗੇ, ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਨੇ ਪਾਰਟੀਆਂ ਬਣਾ ਲਈਆਂ, ਸਪੀਕਰ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਤੁਸੀਂ ਮਿਲੇ ਹੋਏ ਹੋ? ਮੇਰੀ ਗੱਲ ਸੁਣੋ ਜੀ, ਕੇਪੀ ਸਾਹਿਬ ਫਿਰ ਗੱਲ ਉੱਥੇ ਆ ਜਾਣੀ ਆ। ਆ ਜਿਹੜੇ ਅਸਤੀਫੇ ਅਸਤੂਫਿਆਂ ਦੀਆਂ ਗੱਲਾਂ ਹੁੰਦੀਆਂ ਨਾ, ਇਹ ਜਦੋਂ ਵਿਧਾਨ ਸਭਾ ਦੇ ਵਿੱਚ ਅਸੀਂ ਸਪੀਕਰ ਕੋਲੇ ਜਾਣ ਦੀ ਬਜਾਏ ਸਿੱਧਾ ਗਵਰਨਰ ਨੂੰ ਦੇ ਕੇ ਆਉਂਦੇ। ਮੈਂ ਤਾਂ ਕੱਲ ਵੀ ਜਦੋਂ ਰੰਧਾਵਾ ਸਾਹਿਬ ਦੀ ਗੱਲ ਚੱਲੀ ਸੀ, ਮੈਂ ਤਾਂ ਉੱਥੇ ਵੀ ਕਿਹਾ ਸੀ ਵੀ ਜੇ ਅਸਤੀਫਾ ਦੇਣਾ ਸੀ ਸਿੱਧਾ ਗਵਰਨਰ ਸਾਹਿਬ ਨੂੰ ਦੇ ਕੇ ਆਉਂਦੇ। ਅੰਦਰ ਖਾਤੇ ਦਾ ਸਾਰਾ ਕੁਝ ਜੋ ਚੱਲਦਾ ਤੁਹਾਨੂੰ ਪਤਾ ਹੀ ਆ, ਸੰਜੀਦਾ ਹੈ ਹੀ ਨਹੀਂ ਲੀਡਰ ਲੋਕਾਂ ਲਈ। ਠੀਕ ਹੈ ਨੀਲ ਗਰਗ ਜੀ, ਤੁਸੀਂ ਮਿਲੇ ਹੋਏ ਹੋ ਸਰ? ਵੈਸੇ ਲਾਈਨ ਸ਼ੁਰੂ ਤੁਸੀਂ ਕੀਤੀ ਸੀਗੀ, ਸਭ ਮਿਲੇ ਹੋਏ ਆ ਜੀ, ਪਰ ਇੱਥੇ ਸਾਬਤ ਹੋ ਰਿਹਾ ਸਭ ਮਿਲੇ ਹੋਏ ਆ ਜੀ, ਸਭ ਕਿਉਂ ਖਿਚੜੀ ਆ? ਕੇਪੀ ਜੀ ਦੇਖੋ, ਅਸੀਂ ਬਾਰ ਬਾਰ ਤੁਹਾਡੀ ਨੌਲੇਜ ਦੇ ਵਿੱਚ ਵੀ ਹੈਗਾ ਕਿ ਜਿਹੜਾ ਸਪੀਕਰ ਆ ਉਹਨੂੰ ਕੁਝ ਸੰਵਿਧਾਨਕ ਸ਼ਕਤੀਆਂ ਮਿਲੀਆਂ ਹੋਈਆਂ, ਔਰ ਮੌਜੂਦਾ ਵਿਧਾਨ ਸਭਾ ਦਾ ਸਪੀਕਰ ਆਪਣੀਆਂ ਸ਼ਕਤੀਆਂ ਦਾ ਲਗਾਤਾਰ ਦੁਰਉਪਯੋਗ ਕਰ ਰਿਹਾ ਹੈ। ਸਾਡੀ ਪਾਰਟੀ ਨੇ ਕਿੰਨੇ ਵਾਰੀ ਉਹਨਾਂ ਅੱਗੇ ਗੁਹਾਰ ਲਗਾਈ ਹੈ ਕਿ ਇਹ ਜਿਹੜੇ ਲੋਕ ਨੇ ਜਿਹੜੇ ਪਾਰਟੀ ਛੱਡ ਚੁੱਕੇ ਹੈਗੇ ਆ ਜਾਂ ਇਹਨਾਂ ਨੇ ਨਵੀਆਂ ਪਾਰਟੀਆਂ ਬਣਾਉਣੀਆਂ, ਈਵਨ ਇਲੈਕਸ਼ਨ ਤੱਕ ਲੜ ਚੁੱਕੇ ਹੈਗੇ ਆ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾ ਸਕੇ, ਉਹਨਾਂ ਦੀ ਰੱਦ ਕੀਤੀ ਜਾਵੇ, ਉਹਨਾਂ ਨੇ ਪਰ ਨਹੀਂ ਕੀਤੀ। ਪਰ ਆਪਣਾ ਅੱਜ ਜਿਹੜਾ ਮੁੱਦਾ ਚੱਲ ਰਿਹਾ ਸੀ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਜੇ ਤੁਹਾਡੀ ਇਜਾਜ਼ਤ ਹੋਵੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਫਿਕਸ ਮੈਚ ਦੀ ਗੱਲ ਹੋ ਰਹੀ ਸਰ, ਫਿਕਸ ਮੈਚ ਦੀ? ਫਿਕਸ ਸਾਡਾ ਕਦੇ ਨਾਲ ਫਿਕਸ ਹੈ ਸਾਡਾ, ਤੇ ਅਸੀਂ ਤਾਂ ਉਲਟਾ ਇਹਨਾਂ ਨੂੰ ਕਹਿ ਰਹੇ ਹਾਂ ਲਗਾਤਾਰ ਫਿਕਸ ਹੋ ਕੇ ਗੇਮ ਇਹ ਚਲਾ ਰਹੇ ਨੇ, ਇਹਨਾਂ ਦੇ ਬਿਜ਼ਨਸ ਸਾਂਝੇ ਨੇ, ਮਾਫੀਆ ਇਹਨਾਂ ਦੇ ਸਾਂਝੇ ਨੇ, ਫਿਕਸ ਇਹਨਾਂ ਦਾ, ਫਿਕਸ ਆਉਣਾ ਦੀ ਪਾਰਟੀ ਦਾ ਨਹੀਂ ਹੈਗਾ। ਚਲੋ ਮੈਂ ਅਗਲੇ ਸੈਮਟ ਚ ਆਇਆ, ਨੀਲਗਰ ਅਗਲੇ ਸੈਮਟ ਚ ਆਇਆ ਮੈਂ ਤੁਹਾਡੇ ਕੋਲ। ਪੋਗਲ ਸਾਹਿਬ ਥੋੜਾ ਜਿਹਾ ਕਲੀਅਰ ਕਰ ਦਿਓ ਸਰ, ਇਹ ਸਪੀਕਰ ਸਾਹਿਬ ਇਹਨਾਂ ਦੇ ਅਸਤੀਫੇ ਹੈ ਉਹ ਕਿਉਂ ਨਹੀਂ ਮਨਜ਼ੂਰ ਕਰਦੇ, ਜਾਂ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ, ਇਹ ਵੀ ਫਿਕਸ ਮੈਚ ਹੈ ਪੋਗਲ ਸਾਹਿਬ? ਨਹੀਂ, ਮੈਂ ਇਹਨੂੰ ਫਿਕਸ ਮੈਚ ਇਸ ਕਰਕੇ ਨਹੀਂ ਕਹਿੰਦਾ ਕਿ ਉਹ, ਦੇਖੋ ਆਮ ਆਦਮੀ ਪਾਰਟੀ ਨੇ ਬਾਕਾਇਦਾ ਡਿਮਾਂਡ ਕੀਤੀ ਕਿ ਇਹਨਾਂ ਦੇ ਉੱਤੇ ਸਪੀਕਰ ਜਿਹੜਾ ਹੈ ਆਪਣੀ ਬਣਦੀ ਕਾਰਵਾਈ ਕਰੇ, ਲੇਕਿਨ ਵੈਰੀ ਅਨਫੋਰਚੁਨੇਟਲੀ ਸਪੀਕਰ ਜਿਹੜੇ ਰਾਣਾ ਕੇਪੀ ਸਿੰਘ ਹੈ, ਤੁਹਾਡੇ ਸਰਨਾਮੀ ਹੈ, ਉਹਨਾਂ ਨੇ ਆਪਣੀ ਜਿਹੜੀ ਵਿਧਾਨਿਕ ਸ਼ਕਤੀ ਹੈ ਉਸ ਦਾ ਦੁਰਉਪਯੋਗ ਕੀਤਾ। ਮੈਂ ਗਰਗ ਸਾਹਿਬ ਨਾਲ ਸਹਿਮਤ ਹੈ
उन्होंने जो एंटी डिफेक्शन लॉ है क्लीयर मदा जगह उन्होंने वायोलेशन की अपना जो है अपनी पोजिशन का दुरुपयोग किया अपने पार्टी हितों में सारे वड़े वड़े दावे करते हैं पर जो मुलजिम उन्होंने जमानता क्यों मिलती पवाल यह है यह सवाल क्यों नहीं पूछा जा रहा वापस आ रहा बड़ा सवाल एक पूछ रहे पंजाब बेअदबी इंसाफ की लड़ाई जमानता जब तक क्यों पहुंची। हाँ नीलकर बोलो फटाफट। मैं यह कहना चाहना कि इस मौजूदा सरकार के तहत जिहड़ा हैगा यह लोग भुल जाण कि किसे तरह का इंसाफ मिलेगा। और नवजोत सिंह सिद्धू नूं एक गल मैं कहनी चाहना तुहाडे चैनल के मार्फत हैगा हुण कुछ करन दा वक्त हैगा सिर्फ गल्लां करन दा वक्त नहीं हैगा। और जिस तरीके दा तुसीं लगातार बोल रहे हो पर कर कुछ नहीं रहे एक क्लीयर कट स्टैंड लवो तुसीं क्योंकि जेकर वाकई तुसीं इन्हां दोषियों नूं सजा दिवाउणी चाहुंदे हो जे वाकई तुसीं करप्शन के खिलाफ लड़ना चाहुंदे हो वाकई पंजाब दा भला करना चाहुंदे हो तां क्लीयर कट स्टैंड लैके जिहड़ा हैगा तुहानूं गल करनी पएगी। सिर्फ यूट्यूब चैनल बना के और सोशल मीडिया जाके अपनी गल कहण दे नाल गल नहीं बननी। पंजाब दे लोग तुहाडे वल देख रहे हैं। ਤੁਸੀਂ ਸਰ ਸਟੈਂਡ ਕਿਹੜੇ ਦੀ ਗੱਲ ਕਰਦੇ ਹੋ ਸਟੈਂਡ ਤਾਂ ਸਪਸ਼ਟ ਕਰੋ ਨਾ ਕਿਹੜਾ ਸਟੈਂਡ ਚਾਹੀਦਾ ਉਹਨਾਂ ਵੱਲੋਂ। ਮੈਂ ਸਰ ਆਪਸ਼ਨ ਦੇ ਮੈਂ ਆਪਸ਼ਨ ਦੱਸ ਰਿਹਾ ਗਰਵ ਸਾਹਿਬ ਮੈਂ ਆਪਸ਼ਨ ਦੱਸ ਰਿਹਾ ਸਰ ਉਹ ਆਮ ਆਦਮੀ ਪਾਰਟੀ ਵਿੱਚ ਆ ਜਾਣ ਇੱਕ ਨਵੀਂ ਪਾਰਟੀ ਬਣਾ ਲੈਣ ਕਾਂਗਰਸ ਨੂੰ ਅਸਤੀਫਾ ਦੇ ਦੇਣ ਕੀ ਚਾਹੁੰਦੇ ਆ ਕਿਹੜਾ ਸਟੈਂਡ ਚਾਹੁੰਦੇ ਤੁਸੀਂ। ਉਹਨਾਂ ਨੇ ਜੋ ਕਰਨਾ ਜਿਵੇਂ ਕਰਨਾ ਉਹ ਕਰਨ ਪਰ ਉਹ ਜਿਸ ਤਰੀਕੇ ਨਾਲ ਜੋ ਵਾਕਈ ਉਹ ਕਾਂਗਰਸ ਦੇ ਵਿੱਚ ਇੰਨੀ ਘੁਟਨ ਮਹਿਸੂਸ ਕਰਦੇ ਆ ਔਰ ਉਹ ਬਿਲਕੁਲ ਸੱਚ ਹੈਗਾ ਇਸ ਕੈਪਟਨ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ ਉਸਨੇ ਦੋਸ਼ੀਆਂ ਨੂੰ ਸਜ਼ਾ ਨਹੀਂ ਦੇਣੀ ਹੈਗੀ। ਉਦੋਂ ਉਹਨਾਂ ਨੇ ਨਹੀਂ ਇੱਕ ਮਿੰਟ ਗਰਗ ਸਾਹਿਬ 2018 ਨੂੰ ਗਰਗ ਸਾਹਿਬ ਨਵਜੋਤ ਸਿੱਧੂ ਸਟੈਂਡ ਲੈ ਜਾਣ ਉਸ ਨਾਲ ਇਨਸਾਫ ਮਿਲ ਜੂਗਾ। ਬਿਲਕੁਲ ਤੁਸੀਂ ਇਨਸਾਫ ਜਦੋਂ ਲੜਾਈ ਹੈ ਲੜਾਈ ਦੇ ਵਿੱਚ ਕੁੱਦੋ ਨਾ ਸਿਰਫ ਗੱਲਾਂ ਨਾ ਕਰੋ ਤਾਂ ਉਹੀ ਕਹਿ ਰਿਹਾ ਸਰ ਇਨਸਾਫ ਕੇ ਨਜੋਤ ਸਿੱਧੂ ਦੇ ਕੁੱਦੋ ਸਿੱਧੂ ਦੇ ਸਟੈਂਡ ਗਰਗ ਸਾਹਿਬ ਸਿੱਧੂ ਸਾਹਿਬ ਦੇ ਸਟੈਂਡ ਲੈਣ ਨਾਲ ਇਨਸਾਫ ਕਿਵੇਂ ਮਿਲ ਜੂਗਾ ਮੈਨੂੰ ਦੱਸੋ ਸਰ। ਮੈਂ ਕਹਿੰਦਾ ਜੀ ਜਦੋਂ ਜਿਹੜੇ ਉਸ ਸੰਘਰਸ਼ ਦੇ ਵਿੱਚ ਲੋਕ ਆਪਣਾ ਯੋਗਦਾਨ ਪਾ ਰਹੇ ਨੇ ਉਹਨਾਂ ਦੀ ਗਿਣਤੀ ਵੱਧਦੀ ਹੈ ਸਟਰੈਂਥ ਹੁੰਦੀ ਹੈ ਪ੍ਰੈਸ਼ਰ ਆਉਂਦਾ ਸਰਕਾਰ ਦੇ ਉੱਤੇ ਫਿਰ ਤੁਸੀਂ ਸਿਰਫ ਗੱਲਾਂ ਹੀ ਕਿਉਂ ਕਰ ਰਹੇ ਹੋ। ਠੀਕ ਹੈ ਬੋਗਲ ਸਾਹਿਬ ਸਰ ਨਵਜੋਤ ਸਿੰਘ ਸਿੱਧੂ ਸਟੈਂਡ ਲੈ ਜਾਣ ਜੇ ਸਿੰਘ ਕੈਪਟਨ ਅਮਰਿੰਦਰ ਸਿੰਘ ਨੂੰ ਜਵਾਬ ਦੇ ਦੇਣ ਕੈਪਟਨ ਅਮਰਿੰਦਰ ਸਿੰਘ ਸਿੱਧੂ ਸਾਹਿਬ ਨੂੰ ਚੈਲੇਂਜ ਕਰ ਦੇਣ ਬਾਜਵਾ ਸਾਹਿਬ ਕਹਿਣ ਵੀ ਤੁਸੀਂ ਭਾਈ ਸੰਜਮ ਰੱਖੋ ਸਰ ਇਨਸਾਫ ਕਿਵੇਂ ਮਿਲ ਜੂਗਾ। ਮੇਰਾ ਸਵਾਲ ਤਾਂ ਸਰ ਉੱਥੇ ਹੀ ਖੜਾ ਹੋਇਆ ਇਹ ਕਹਿੰਦੇ ਜਮਾਨਤਾਂ ਜ਼ਬਤ ਕਰਾ ਲਾਂਗੇ ਇੱਕ ਦੂਜੇ ਦੀਆਂ ਮੇਰਾ ਸਵਾਲ ਜਿਹੜੇ ਮੁਲਜ਼ਮ ਹੈ ਸਰ ਉਹਨਾਂ ਨੂੰ ਜਮਾਨਤਾਂ ਕਿਉਂ ਮਿਲਦੀਆਂ ਪਈਆਂ ਪੋਗਲ ਸਾਹਿਬ। ਤੁਹਾਡੀ ਗੱਲ ਬਿਲਕੁਲ ਠੀਕ ਹੈ ਜਿਹੜੀ ਆਪਾਂ ਜਿਸ ਜਿਹੜਾ ਤੁਹਾਡਾ ਮੁੱਖ ਸਵਾਲ ਹੈਗਾ ਉਹਦੀ ਸੱਚਾਈ ਹੈ ਕਿ ਇਸ ਤਰੀਕੇ ਨਾਲ ਜਿਹੜਾ ਹੈ ਫੈਸਿਲੀਟੇਟ ਕੀਤਾ ਜਾ ਰਿਹਾ ਹੈ ਮੁਲਜ਼ਮਾਂ ਨੂੰ ਕਿ ਉਹ ਉਸਦੇ ਵਿੱਚੋਂ ਨਿਕਲ ਜਾਣ ਕੇਸ ਲਟਕਾਇਆ ਜਾ ਰਿਹਾ ਹੈ। ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗੇ ਸਾਬਕਾ ਆਈ ਜੀ ਉਹਨਾਂ ਨੇ ਬੜੇ ਹੀ ਟੈਕਨੀਕਲ ਸਵਾਲ ਜਿਹੜੇ ਹੈ ਲੋਕਾਂ ਦੇ ਸਾਹਮਣੇ ਰੱਖੇ ਹੈ ਮੀਡੀਆ ਚੈਨਲ ਦੇ ਥਰੂ ਜਿਹਦੇ ਵੱਲ ਜਿਹੜਾ ਹੈ ਇਸ ਜਿਹਨਾਂ ਦਾ ਜਵਾਬ ਸਰਕਾਰ ਕੋਲ ਵੀ ਨਹੀਂ ਹੈ ਤੇ ਜਿਹੜੇ ਜਿਹੜੀ ਪਾਰਟੀ ਦੂਸਰੀ ਹੈ ਉਹਨਾਂ ਦੇ ਕੋਲ ਵੀ ਜਵਾਬ ਨਹੀਂ ਹੈਗਾ ਕਿ ਉਹ ਲੀਗਲ ਜਿਹੜੀਆਂ ਚੀਜ਼ਾਂ ਹੈ ਕਿਉਂ ਨਹੀਂ ਲਿਆਂਦੀਆਂ ਗਈਆਂ। ਸੋ ਇਹ ਸਾਰੇ ਮਸਲੇ ਜਿਹੜੇ ਹੈਗੇ ਆ ਇਹ ਉਸੇ ਜਿਹੜੀ ਹੈਗੀ ਕਾਲੇ ਵਾਲੇ ਵਾਲੇ ਪਾਸੇ ਪੁਆਇੰਟ ਆਊਟ ਕਰ ਰਹੇ ਹੈ ਤੇ ਜਿੱਥੋਂ ਤੱਕ ਸਿੱਧੂ ਦਾ ਸਵਾਲ ਹੈਗਾ ਕਿ ਸਿੱਧੂ ਸਟੈਂਡ ਲੈ ਜਾਣ ਮੈਂ ਸਪਸ਼ਟ ਪਹਿਲਾਂ ਵੀ ਕਹਿੰਦਾ ਮੈਂ ਕਈ ਵਾਰੀ ਮਜ਼ਾਕ 'ਚ ਵੀ ਕਹਿੰਦਾ ਲੇਕਿਨ ਸੱਚਾਈ ਹੈ ਕਿ ਸਿੱਧੂ ਜਦ ਤੱਕ ਜੋਤਸ਼ੀਆਂ ਦੇ ਕਹਿਣੇ ਤੋਂ ਬਾਹਰ ਨਹੀਂ ਹੁੰਦੇ ਤਾਂ ਉਹ ਕੋਈ ਸਟੈਂਡ ਨਹੀਂ ਲੈ ਸਕਦੇ ਨਾ ਉਹ ਰਾਜਨੀਤੀ ਕਰ ਸਕਦੇ। ਇਸ ਤਰ੍ਹਾਂ ਹੀ ਰਹਿਣਗੇ ਸਾਰੀ ਉਮਰ ਜੇ ਉਹ ਜੋਤਸ਼ੀਆਂ ਦੇ ਮੁਤਾਬਕ ਚੱਲਣ ਲੱਗੇ ਉਹਨਾਂ ਦੇ ਹਿਸਾਬ ਕਿਤਾਬ ਨਾਲ ਬੋਲਣ ਲੱਗੇ ਤਾਂ ਬੜੀ ਨਿਰਾਸ਼ਾਜਨਕ ਸਥਿਤੀ ਬਣੀ ਹੋਈ ਹੈ ਨਵਜੋਤ ਸਿੰਘ ਸਿੱਧੂ ਦੀ ਡਿਸਪਾਈਟ ਦਾ ਫੈਕਟ ਕਿ ਉਹਨਾਂ ਨੂੰ ਹਾਲੇ ਵੀ ਬਹੁਤ ਸਮਰਥਨ ਹੈ ਉਹਨਾਂ ਦੀ ਪਾਪੂਲੈਰਿਟੀ ਹੈ ਪੰਜਾਬ ਦੇ ਵਿੱਚ ਕੁਛ ਕਾਰਨਾਂ ਕਰਕੇ ਲੇਕਿਨ ਉਹ ਉਸਨੂੰ ਅਜਾਈ ਗੁਆ ਰਹੇ ਹੈਗੇ ਆ ਬਿਕੋਜ਼ ਆਫ ਹਿਸ ਨੋਨ ਇਨਡਿਸਾਈਸਿਵ ਪੋਲਿਟਿਕਸ। ਸੋ ਇਹ ਬੜਾ ਇੱਕ ਬੜਾ ਤੁਸੀਂ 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 ਸਿੱਧੂ ਸਾਹਿਬ ਬਾਰੇ ਅਸਲ 'ਚ ਕੀ ਕਹਿਣਾ ਚਾਹੁੰਦੇ ਹੋ ਉਹ ਪੋਲੀਟੀਕਲ ਸਾਇੰਸ ਨਾਲ ਜੁੜੇ ਹੋਏ ਹੈ ਪੋਲਿਟਿਕਸ ਨਾਲ ਜੁੜੇ ਹੋਏ ਹੈ ਜਾਂ ਕਿਸੇ ਹੋਰ ਸਾਇੰਸ ਨਾਲ ਜੁੜੇ ਤੁਸੀਂ ਸਿੱਧਾ ਕਹੋ ਨਾ ਭੁਗਲ ਸਾਹਿਬ ਉਸ ਉਹ ਕਿਸੇ ਹੋਰ ਹੀ ਸਾਇੰਸ ਨਾਲ ਜੁੜੇ ਹੋਏ ਹੈ ਜਿਹੜੀ ਉਹ ਆਪਣੇ 8-8 ਘੰਟੇ ਉੱਤੇ ਬਹਿੰਦੇ ਆ ਪੂਜਾ ਪਾਠ ਤੇ ਜੋਸ਼ੀਆਂ ਦੇ ਮੁਤਾਬਕ ਚੱਲਦੇ ਆ ਔਰ ਮੂਰਤ ਕੱਟ ਕੇ ਬੋਲਦੇ ਆ ਉਸ ਸਾਇੰਸ ਨਾਲ ਜੁੜੇ ਹੋਏ ਹੈ ਹੀ ਮੈਂ ਸਿੱਧੂ ਸਾਹਿਬ ਨੇ ਆਪਣੀ ਜਿਹੜਾ ਲੀਡਰਸ਼ਿਪ ਪੋਟੈਂਸ਼ੀਅਲ ਹੈ ਉਸਨੂੰ ਅਜਾਈ ਗਵਾ ਲਿਆ ਮੈਂ ਤਾਂ ਇਹ ਕਹਿਣਾ ਭੁਗਲ ਸਾਹਿਬ ਕਦੇ ਤੁਸੀਂ ਬਿਆਨਾਂ ਤੇ ਵਾਪਸ ਤਾਂ ਨਹੀਂ ਲੈ ਲਓਗੇ ਸਿੱਧੂ ਸਾਹਿਬ ਨੇ ਨਹੀਂ ਸੁਣਨਾ ਸਰ ਤੁਹਾਨੂੰ ਸੁਣਦੇ ਪਿਆ ਹੋ ਜ਼ਰੂਰ ਸੁਣਨ ਦੀ ਮੋਸਟ ਵੈਲਕਮ ਮੈਨੂੰ ਕਹਿ ਮੈਂ ਉਹਨਾਂ ਨਾਲ ਜਿਹੜਾ ਹੈ 1-to-1 ਡਿਸਕਸ ਕਰ ਸਕਦਾ ਇਸ ਚੀਜ਼ ਦੇ ਉੱਤੇ। ਠੀਕ ਠੀਕ ਹੈ ਚੈਲ ਸਾਹਿਬ ਤੁਸੀਂ ਇੱਥੇ ਕਮੈਂਟ ਕਰਨਾ ਚਾਹੁੰਦੇ ਹੋ ਹਾਂਜੀ ਤੁਸੀਂ ਇਸ ਤੇ ਕਮੈਂਟ ਕਰਨਾ ਚਾਹੁੰਦੇ ਹੋ ਨਵਜੋਤ ਸਿੱਧੂ ਬਾਰੇ ਜਿਹੜੀ ਟਿੱਪਣੀ ਭੁਗਲ ਸਾਹਿਬ ਨੇ ਕੀਤੀ ਹੈ। ਨਹੀਂ ਸਾਹਿਬ ਜਾਣਦੇ ਹੋਣੇ ਇਹਦੇ ਤੇ ਮੈਂ ਤਾਂ ਟਿੱਪਣੀ ਕੀ ਕਰਦੀ ਹਾਂ ਜੀ ਤੇ ਮੈਂ ਇਹੀ ਗੱਲ ਆ ਬਿਲਕੁਲ ਗਰਗ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜੋ ਕਰਨਾ
जे बाकी पंजाब लई कुछ करना चाहुंदे हो तां पिछले चार जिहड़ियां लंच डिप्लोमेसियां होईआं कैप्टन साहब नाल उहदे बारे आके बाहर दस दन लोकां नूं भी उहते बेअदबी वास्ते गल करन गए सी जां कोई आपदी सैटिंग करन गए सी जिहड़ी होई नहीं ते हुण पीरियड रह गया थोड़ा ते बाहर आके रौला बेअदबी दा पाता सो इदां दीआं गल्लां क्लीयर अकाली दल इस नूं किवें खत्म कर सकदा है जां इह सच है? देखो श्रोमणी अकाली दल हमेशा ही कांग्रेस दे खिलाफ रहा, कांग्रेस दे खिलाफ रहूगा। सर कांग्रेस दे खिलाफ दी गल नहीं कीती धारनी साहब, कांग्रेस दे खिलाफ दी गल नहीं कीती, कैप्टन अमरिंदर सिंह दा सवाल है सर। ਤੁਸੀਂ ਕਾਂਗਰਸ ਦੇ ਖਿਲਾਫ ਹੈਗੇ ਹੋ ਸਰ, ਤੁਹਾਡੀ ਪੋਲਿਟਿਕਸ ਆ ਉਹ। ਮੇਰੀ ਗੱਲ ਕੈਪਟਨ ਸਾਹਿਬ ਜੀ ਸਾਹਿਬ ਗਿਆਨੀ ਕਰਤਾਰ ਸਿੰਘ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਕਾਂਗਰਸ ਇਕੱਠੇ ਵੀ ਹੋਏ ਸੀ ਇੱਕ ਵਾਰੀ। ਹਾਂ ਮੈਂ ਦੱਸਦਾ ਜੀ, ਆ ਲੈ ਲਓ ਫੈਕਟ। ਹਾਂ ਬੋਲੋ। ਉਹ 1984 ਦਾ 84 ਵੀ ਗਣ ਲੋ ਨਾ ਵਿੱਚ। ਔਰ ਦੂਜੀ ਗੱਲ ਦੇਖੋ, ਅੱਜ ਕਹਾਣੀ ਨਾ ਜਿਹੜੀ ਹੈਗੀ ਆ ਕਦੇ ਕਿਸੇ ਪਾਸੇ ਘੁੰਮ ਜਾਂਦੀ ਆ ਕਦੇ ਕਿਸੇ ਘੁੰਮ ਜਾਂਦੀ ਆ। ਜਿਹੜੇ ਸਿੱਧੂ ਵਰਗੇ ਅੱਜ ਇਨਸਾਫ ਦੀਆਂ ਗੱਲਾਂ ਕਰਦੇ ਹੈਗੇ ਆ, ਸਿੱਧੂ ਸਾਹਿਬ ਇਨਸਾਫ ਉਸ ਬੰਦੇ ਨੂੰ ਵੀ ਦਿੰਦੇ ਜਿਹਦੇ ਮੁੱਕਾ ਮਾਰ ਕੇ ਉਹਨਾਂ ਨੇ ਪਟਿਆਲੇ ਮਾਰਤਾ ਸੀ। ਜੇ ਤੁਹਾਨੂੰ ਸਾਰੇ ਤੇ ਉਹ ਇੱਕ ਪਰਸਨਲ ਜਾਇਸ਼ ਹੈ। ਮੇਰੀ ਗੱਲ ਸੁਣੋ ਤਾਰਨੀ ਸਾਹਿਬ, ਇੱਕ ਮਿੰਟ ਤਾਰਨੀ ਸਾਹਿਬ ਸਵਾਲ ਸੁਣ ਲਓ ਸਰ। ਤਾਰਨੀ ਸਾਹਿਬ ਜੇ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਉਹ ਕੇਸ ਦੀ ਗੱਲ ਕਰਦੇ ਪਏ ਹੋ, ਫਿਰ ਮੈਂ ਇਹ ਸਵਾਲ ਵੀ ਕਰੂੰਗਾ ਸਰ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਦੇ ਖਿਲਾਫ ਕੇਸ ਪਾਇਆ ਸੀਗਾ, ਫਿਰ ਉਹਦਾ ਜ਼ਿਕਰ ਵੀ ਹੋਣਾ ਚਾਹੀਦਾ? ਜਿਹੜਾ ਬੰਦਾ 20 ਖੰਭਣੀਆਂ ਬੰਨੀ ਫਿਰਦਾ, 20 ਤਵੀਤ ਪਾਈ ਫਿਰਦਾ, ਉਹਦਾ ਕੀ ਮਤਲਬ ਹੈਗਾ ਪੋਲਿਟਿਕਸ ਕਰ ਲਿਆ? ਜਿਹੜਾ ਬੰਦਾ ਕਹਿੰਦਾ ਸੀ ਮੈਂ ਪਟਿਆਲੇ ਵੱਲ ਨੂੰ ਮੂੰਹ ਨਹੀਂ ਕਰੂੰਗਾ, ਠੀਕ ਹੈ ਸਰ। ਮੈਂ ਗੱਲ ਕਰ ਰਿਹਾ ਸੀਗਾ ਬਈ ਹੁਣ ਜਿਹੜੇ ਆ ਗੁੱਟਾਂ ਤੇ ਖੰਭਣੀਆਂ ਬੰਨਣ ਦੀਆਂ ਗੱਲਾਂ ਸਾਰੇ ਬਣਾਉਂਦੇ ਆ। ਸੁਖਬੀਰ ਬਾਦਲ ਵੀ ਜਾਂਦਾ ਗਊਸ਼ਾਲਾ ਚ, ਸਾਡੇ ਮਲੋਟ ਜਾਂਦਾ ਸੁਖਬੀਰ ਬਾਦਲ ਉੱਤੇ, ਉੱਥੇ ਨੀ ਪੱਠੇ ਇਹ ਵੀ ਪਾ ਕੇ ਆਉਂਦਾ। ਦੂਜਾ ਆਸ਼ੂ ਦੇ ਡੇਰੇ ਚ ਇਹ ਵੀ ਜਾਂਦਾ ਸੀ, ਸਾਰੇ ਕਿਤੇ ਸਾਰੇ ਹੀ ਜਾਂਦੇ ਆ ਵੀ ਕੀ ਪਤਾ ਬਾਬਿਆਂ ਦਾ ਕੋਈ ਤੀਰ ਲੱਗਿਆ ਸਾਡੇ ਸੈਟ ਆ ਜੀ। ਮੈਨੂੰ ਤਾਂ ਆਪਾਂ ਨਿੱਜੀ ਹਮਲਿਆਂ ਤੇ ਪੈ ਗਏ ਸਾਰਿਆਂ ਚ। ਭੋਗਲ ਸਾਹਿਬ ਇਹ ਸਰ ਨਿੱਜੀ ਅਟੈਕ ਵੀ ਹੁੰਦੇ ਰਹਿਣਗੇ, ਸਭ ਕੁਛ ਹੁੰਦਾ ਰਹੂਗਾ। ਸਰ ਪੰਜਾਬ ਇੱਕ ਸਵਾਲ ਪੁੱਛਦਾ ਪਿਆ ਕਿ ਇਨਸਾਫ ਮਿਲੂਗਾ ਜਾਂ ਇਹਨਾਂ ਦੀ ਸਿਆਸੀ ਬਿਆਨਬਾਜ਼ੀਆਂ ਹੀ ਤੁਹਾਨੂੰ ਮਿਲ ਗਈਆਂ? ਭੋਗਲ ਸਾਹਿਬ ਕੇਪੀ ਸਿੰਘ ਦੀ ਜੋ ਮੌਜੂਦਾ ਸਥਿਤੀ ਹੈ ਰਾਜਨੀਤੀ ਦੀ ਪੰਜਾਬ ਦੀ ਇਸ ਵੇਲੇ, ਪੰਜਾਬ ਨੂੰ ਪੰਜਾਬ ਦੇ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਹੈ ਇਹ ਬਿਲਕੁਲ ਇਨਸਾਫ ਨਹੀਂ ਦੇ ਸਕਦੇ। ਇਹ ਸੱਤਾ ਦੀ ਦੌੜ ਚੱਲ ਰਹੀ ਹੈ, ਕੁਰਸੀ ਦੀ ਦੌੜ ਚੱਲ ਰਹੀ, ਉਸ ਤੋਂ ਇਲਾਵਾ ਕੁਛ ਵੀ ਨਹੀਂ। ਇਹ ਸਾਰੀ ਜਿਹੜੀ ਰੌਲਾ ਰੱਪਾ ਪੈ ਰਿਹਾ, ਕੈਕੋਫੋਨਸ ਜਿਹੜੀਆਂ ਆਵਾਜ਼ਾਂ ਆ ਰਹੀਆਂ, ਦ ਮੋਮੈਂਟ ਇਲੈਕਸ਼ਨ ਇਜ਼ ਓਵਰ ਇਹ ਸਾਰਾ ਕੁਛ ਜਿਹੜਾ ਹੈਗਾ ਉਹ ਪਹਿਲਾਂ ਵਾਂਗ ਬੰਦ ਹੋ ਜਾਊਗਾ, ਸਾਰਾ ਕੁਛ ਉਸ ਤਰੀਕੇ ਨਾਲ ਚੱਲੂ ਜਾਊਗਾ। ਸੋ ਮੈਨੂੰ ਕੋਈ ਉਮੀਦ ਨਹੀਂ ਕਿ ਸਾਡੇ ਜਿਹੜੇ ਰਾਜਨੀਤਿਕ ਲੋਕ ਨੇ ਉਹ ਪੰਜਾਬ ਨੂੰ ਇਨਸਾਫ਼ ਦੇ ਸਕਣਗੇ। ਜਦ ਤੱਕ ਲੋਕ ਆਪਣੇ ਗੋਸ਼ਟ ਨਹੀਂ ਆਉਂਦੀਆਂ, ਲੋਕ ਆਪਣਾ ਜਿਹੜਾ ਜਜ਼ਬਾ ਦੇ ਕੇ ਸਾਡੇ ਪੂਰੀ ਲੋਕਤੰਤਰੀ ਸਪਿਰਿਟ ਨਾਲ ਆਪਣੀ ਪ੍ਰੈਜੈਂਸ ਨਹੀਂ ਸ਼ੋਅ ਕਰਨਗੇ, ਇਹ ਜਿਹੜੇ ਪੋਲੀਟੀਸ਼ੀਅਨ ਹੈ ਇਸ ਤਰੀਕੇ ਨਾਲ ਹੀ ਤੁਹਾਨੂੰ ਛੱਡਦੇ ਰਹਿਣਗੇ, ਕੋਈ ਇਨਸਾਫ਼ ਦੀ ਇਹਨਾਂ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ। ਠੀਕ ਹੈ, ਬਹੁਤ ਧੰਨਵਾਦ ਭੋਗਲ ਸਾਹਿਬ ਤੁਹਾਡਾ, ਰਾਣਾ ਚੱਲ ਤੁਹਾਡਾ ਬਹੁਤ ਧੰਨਵਾਦ, ਧਾਰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਨੀਲ ਗਰਗ ਤੁਹਾਡਾ ਬਹੁਤ ਧੰਨਵਾਦ। ਇਹ ਮਸਲਾ ਧਾਰਮਿਕ ਭਾਵਨਾਵਾਂ ਦਾ ਅਤੇ ਇਸ ਵਿਚਾਲੇ ਸਿਆਸਤ ਇਲਜ਼ਾਮ ਤਰਾਸ਼ੀਆਂ ਦੀ ਹੋ ਰਹੀ ਹੈ। ਇਸ ਡਿਬੇਟ ਵਿੱਚ ਧਾਰਮਿਕ ਭਾਵਨਾਵਾਂ ਦਾ ਜ਼ਿਕਰ ਹੋਇਆ, ਉਸ ਦੇ ਨਾਲ ਸਿਆਸੀ ਇਲਜ਼ਾਮ ਤਰਾਸ਼ੀਆਂ ਦਾ ਜ਼ਿਕਰ ਹੋਇਆ, ਪਰ ਜੇ ਕਿਸੇ ਪੈਨਲਿਸਟ ਦੇ ਕਿਸੇ ਕਮੈਂਟ ਦੇ ਨਾਲ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਉਸ ਦੇ ਲਈ ਇਹ ਮੰਚ ਪਹਿਲਾਂ ਹੀ ਇਨਸਾਫ਼ ਕਰ ਰਿਹਾ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਕੋਈ ਮਤਲਬ ਨਹੀਂ ਹੈਗਾ, ਕਿਸੇ ਨਿੱਜੀ ਹਮਲਿਆਂ ਦਾ ਕੋਈ ਮਤਲਬ ਨਹੀਂ ਹੈਗਾ, ਪਰ ਸਵਾਲ ਜਿਹੜਾ ਹੈਗਾ ਬੇਅਦਬੀ ਵਾਲਾ, ਉਸ ਜਿਹੜੀ ਸਿਆਸਤ ਹੋ ਰਹੀ ਹੈ ਕਿ ਫਿਕਸ ਮੈਚ ਕਰਕੇ ਉਸ ਦੇ ਵਿੱਚ ਇਨਸਾਫ਼ ਨਹੀਂ ਮਿਲ ਪਾ ਰਿਹਾ। ਸਾਡਾ ਮੁੱਦਾ ਇਹ ਸੀਗਾ, ਅਸੀਂ ਇਸ 'ਤੇ ਗੱਲਬਾਤ ਕੀਤੀ ਹੈ ਅਤੇ ਫਿਕਸ ਮੈਚ ਦਾ ਸੱਚ ਕੀ ਹੈ ਇਹ ਡਿਬੇਟ ਤੁਹਾਨੂੰ ਸਭ ਕੁਝ ਸਾਫ਼ ਦੱਸ ਦੂ ਕਿ ਉਹਦੀ ਵਜ੍ਹਾ ਇੱਕ ਹੋਰ ਵੀ ਹੈ।
कि तुसी इस मुद्दे बारे भली भांत जाणो, पर यह मुद्दा दोबारा 2017 वाला 2022 तो पहला एक बार फिर सुर्खियों में आया, तो इसकी गलबात होनी चाहिए सी, इसलिए असी की है फिक्स मैच का सच की है तुसी भी जानते हो, तो इस पैनल ने भी तुहानू दस दिता। बहुत धन्यवाद।